आम तौर पर तो मैं हर हफ्ते आपके नाल गल करता हूं और शुरुआत करता हूं करोना तो ऐतकी मैं कर रहा है ये जी माड़ी शराब के कारण साढ़े 101 परिवार नुकसान होया, इसलिए मैं कर रहा कि नहीं कि करोना दे कोई करोना का हाल भी अच्छा नहीं है, वह भी मैं जद आऊँगा थोड़े नाल करांगा, लेकिन यह है क्योंकि अज मैं अज तरन तारण जाके आया और उत्थे साढ़े 92 उत्थे मौतां हुई ने, 15 अमृतसर दे विच ते 14 हुई ने गुरदासपुर च। ते मैं सोचा पहला मैं तुहानू एक गल दसा कि जिहड़े 101 परिवार ने मैं सारे नूं मिले, बहुत गरीब परिवार ने और उन्हां दे तां कईआं दे कोल तां कोई प्रबंध भी नहीं उन्हां दे रोटी खाण दा, कईआं दे अज जिहड़े बचे हुए ने मौत तो उन्हां दी अखां चलिया गईआं, माड़े शराब नाल अखां भी खराब हो जांदियां ने। तो असी उन्हां नूं भी दोनों नूं अज मैं 5 लाख का ग्रांट दे के आया ताकि वह अपना कुछ गुजारा कर लैन और कुछ जदों तक कोई प्रबंध नहीं हुंदा अपनी अपनी रोटी पानी का वो वास्ते असी ये मदद एक उन्हां नूं कर रहे हैं। नौकरी देवांगे, देखांगे उन्हां दे जिहड़े घरां दे विच घरे कई घरे टुटे पए ने उन्हां दा भी मैं कह के आया डिप्टी कमिश्नर नूं कि सारी लिस्टा बनाओ, असी थोड़ी उत्थे मदद करांगे पूरी। बहुत ही गरीब लोग ने और मैं बड़ा लग्या माड़ा कि ये लोग जिहड़े इहो जिहे हालात बना देंदे ने सिर्फ पैसे कमाउण वास्ते, तुसीं इह गरीब मासूम लोगों की तुसीं जाना लैंदे हो। और मैं कह के आया उत्थे दे पुलिस वालिआं नूं और साढ़े डिप्टी कमिश्नर नूं, SSP नूं और उत्थे DIG नूं कि मैं 10 दिन दे विच देखना चाहुंदा कि तुसीं इस नूं बिल्कुल साफ करोगे और जिहड़े बंदे फड़ने ने फड़ो, बड़े तो बड़ा बंदा हो जिहड़ा नाम आंदा उहनूं फड़ो, जिहनूं मर्जी फड़ना है इहदा विरोध असीं इह बिल्कुल पंजाब तों मैं सफाया चाहुंदा इस 'च। और ये मैं इस लई शुरू कर रिहा तुहानूं दस्सण लई कि ये चीज़ां असीं इस नूं किसी नूं असीं बख्शण नूं बिल्कुल तैयार नहीं। कोई होए सियासतदान होए, पुलिस ऑफिसर होए, कोई होर किसी दा अफसर होए महकमे दा, या कोई बड़े बड़े लोग होन जिहड़े बिजनेस वाले ने जो समझते हैं कि दुनिया नूं तुसीं जो मर्जी कर लो और उन्हां नूं इह जी खराब किस्म की शराब दे दो चाह के मर जाण। हुण इह जिहड़ी गल हुंदी है ना, जदों कोई बेचदा चीज़ है जाणदे कि इस दे नाल बंदिआं ने मरना है, ये एक्सीडेंट नहीं, ये मौत दा तुसीं पैगाम लैके जा रहे हो। उत्थे ये जिहड़े लोग ने ये देर इहनूं इहनां नूं तुसीं ये मर्डर दा मैं 302 कह के आया कि जिहड़े इहो जिहे बंदे ने जाणदे होए कि इहदे नाल लोगों ने मरना है, उन्होंने 302 लगाओ उन्हां ते उपर और ये कतल दा इहनां ते इहनां दा ये चलेगा और इहदे नाल मुकदमे दे नाल असीं चंगे तो चंगे प्रोसीक्यूटर उत्थे लावांगे ताकि इहनां दी चंगी तरह इहनां दी मरम्मत होवे। उत्थे कोर्ट दे विच मखौड़ बना रखी है। बाकी एक्साइज एक्ट दे विच असीं अमेंडमेंट लैके आ रहे हैं जिहदे विच इह जी चीज़ां जिहड़ियां होण और तुसीं कोई फड़ लैंदा एक्साइज एक्ट दे अधीन उत्थे 2-4 दिन तो फिर जमानत ते बाहर निकले आउंदे ने। एक लेडी है जिहड़ी इत्थे बटाले विच 14 इहनां दे उपर एक्साइज दे केस ने और फिर बाहर घूम के इत्थे बेची जा रही सी उत्थे। इह शर्म दी गल है। चलो वह तो उन्होंने तो अपना पेशा बना लिता, लेकिन जिस तरीके नाल साडा कानून चल रहा है जदों तक असी सख्ती नहीं करांगे इस कानून दे विच वो फिर कोर्ट दे विचों निकले आउणगे। तो इहदे विच एक्साइज एक्ट दे विच तब्दीली असी लियावांगे ताकि बंदे बाहर निकल आ सकन। ये 21वीं सदी है हुण और इहदे विच ये गल्लां नहीं हो सकदियां और जदों तक मैं है उरे मैं देखांगा कि यह बिल्कुल साफ होएगा पंजाब, इहदे विच इह जी गल्लां मैं कोई होण नहीं देणियां। मैं जिहड़ी दस्या पुलिस वालिआं नूं जिहड़े साडे DGP नूं कि ये तो चलो होया ने 3 जिलों 'च तरन तारण, अमृतसर और गुरदासपुर, लेकिन सारे पंजाब के 22 डिस्ट्रिक्टां दे विच अज हुण पड़ताल करो और जिथे ये गल्लां हो रही ने बंदिआं नूं फड़ो और उन्हां नूं सख्त तो सख्त असीं इहनां 'ते कदम चक्कीए। उत्थे हुण यही अज मैनूं अफसोस हुंदा है कहिंदे कि पंजाब दा जिहड़ा कोविड दा जिहड़ा ये बीमारी है अज असीं 1000 बंदे टप गए। बिल्कुल अफसोस की गल है, कोशिश भरी करते रहने हैं, लेकिन जदों मैं थोनों कई बार कहा कि जदों ताईं तुसीं
ਜਿਹੜੇ ਲੋਕ ਉਹ ਪੰਜਾਬ ਦੇ ਔਰ ਸਰਕਾਰ ਇਕੱਠੀ ਨਹੀਂ ਚੱਲੇਗੀ, ਇਸ ਨੂੰ ਅਸੀਂ ਸਾਹਮਣਾ ਨਹੀਂ ਕਰ ਸਕਦੇ। ਅੱਜ ਤਾਂ ਹੀ ਸਾਡਾ ਪੰਜਾਬ ਦਾ ਔਰ ਅੱਜ ਵੀ ਪੰਜਾਬ ਦਾ ਰਿਕਾਰਡ ਹੈ ਹਿੰਦੁਸਤਾਨ 'ਚ, ਅਸੀਂ ਹਾਲੇ ਵੀ ਸਭ ਤੋਂ ਚੰਗਾ ਸੂਬਾ ਮੰਨਿਆ ਜਾਂਦਾ। ਲੇਕਿਨ ਆਹ ਇੱਕ ਅੱਜ ਦੇਖ ਲਓ 1,039 ਬੰਦਿਆਂ ਦਾ ਅੱਜ ਸਾਡੇ ਬਿਮਾਰ ਹੋਏ ਨੇ ਕੋਵਿਡ ਨਾਲੋਂ, 26 ਦੀ ਮੌਤ ਹੋਈ ਹੈ। ਇਹ ਨਹੀਂ ਹੋਣੀ ਚਾਹੀਦੀ। ਇਹ ਹੁੰਦੀ ਕਿਉਂ ਹੈ? ਕਿਉਂਕਿ ਤੁਸੀਂ ਜਿਹੜੀਆਂ ਗੱਲਾਂ ਦੱਸਦੇ ਨੇ ਮਾਹਰ, ਤੁਸੀਂ ਮੰਨਦੇ ਨਹੀਂ ਗੱਲਾਂ ਨੂੰ। ਮੈਨੂੰ ਕਈਆਂ ਨੇ ਦੱਸਿਆ ਆਪਣੇ ਟੈਲੀਫੋਨ 'ਤੇ ਸੋਸ਼ਲ ਮੀਡੀਆ ਦੇ ਰਾਹੀਂ ਕਿ ਜੀ ਮੈਂ ਅਸੀਂ ਆਪਣੇ ਸ਼ਹਿਰਾਂ 'ਚ ਘੁੰਮ ਰਹੇ ਹਾਂ, ਇੱਥੇ ਤਾਂ ਕੋਈ ਪਰਵਾਹ ਨਹੀਂ ਕਰ ਰਿਹਾ, ਮਾਸਕ ਨਹੀਂ ਪਾਉਂਦੇ ਜੀ, ਉਹੀ ਘੁੰਮੀ ਜਾ ਰਹੇ ਨੇ ਸਾਰੇ ਕਿਤੇ। ਫਿਰ ਉਹਨਾਂ ਥੋੜ੍ਹਾ ਚਲਾਨ ਹੁੰਦਾ, ਫਿਰ ਤੁਹਾਨੂੰ ਬੁਰਾ ਲੱਗਦਾ। ਫਿਰ ਕਿਉਂ ਨਾ ਤੁਸੀਂ ਸਮਝੋ ਜੋ ਮਾਹਰ ਕਹਿੰਦੇ ਨੇ। ਇਹ ਅਮਰਿੰਦਰ ਸਿੰਘ ਨਹੀਂ ਕਹਿੰਦਾ, ਇਹ ਕਹਿ ਰਹੇ ਨੇ ਸਾਡੇ ਡਾਕਟਰ, ਇਹ ਕਹਿ ਰਹੇ ਨੇ ਸਾਡੇ ਜਿਹੜੇ ਵੱਡੇ ਵੱਡੇ ਇਸ ਬਿਮਾਰੀ ਦੇ ਮੰਨੇ ਹੋਏ ਡਾਕਟਰ ਨੇ ਦੁਨੀਆ ਪੱਧਰ 'ਚ। ਤੁਸੀਂ ਦੇਖ ਰਹੇ ਹੋ ਅਮੈਰੀਕਾ 'ਚ ਕੀ ਹੋ ਰਿਹਾ, UK 'ਚ ਕੀ ਹੋ ਰਿਹਾ, ਹੋਰ ਯੂਰਪ ਦੇ ਵਗੈਰਾ ਵਿੱਚ ਕੀ ਹੋ ਰਿਹਾ। ਉੱਥੇ ਸਾਰੇ ਸਾਇੰਟਿਸਟ ਲੈਬੋਰਟਰੀਆਂ ਦੇ ਉੱਪਰ ਲੱਗੇ ਹੋਏ ਨੇ ਭਾਲਣ ਨੂੰ ਕਿ ਇਹਦਾ ਤਰੀਕਾ ਕੀ ਹੈ ਇਹਨੂੰ ਰੋਕਣ ਦਾ। ਔਰ ਉਹ ਕਹਿੰਦੇ ਨੇ ਅੱਜ ਕੋਈ ਤਰੀਕਾ ਨਹੀਂ, ਸਿਰਫ ਇਹੀ ਹੈ ਕਿ ਮਾਸਕ ਪਾਓ। ਔਰ 75% ਬੰਦੇ ਬਚ ਸਕਦੇ ਨੇ ਅਗਰ ਮਾਸਕ ਪਾਓ। ਫਿਰ ਹੱਥ ਧੋਵੋ ਚੰਗੀ ਤਰ੍ਹਾਂ, ਫਿਰ ਤੁਸੀਂ ਥੁੱਕੋ ਨਾ, ਫਿਰ ਤੁਸੀਂ ਸੋਸ਼ਲ ਡਿਸਟੈਂਸਿੰਗ ਰੱਖੋ। ਇਹ ਕਿੰਨੇ ਦਿਨਾਂ ਤੋਂ ਮੈਂ ਤੁਹਾਨੂੰ ਕਹਿ ਰਿਹਾ, ਔਰ ਅੱਜ ਦੇਖ ਲਓ ਇਹ ਤੁਹਾਡਾ ਖਿਆਲ ਹੈ ਚੰਗਾ। ਮੈਨੂੰ ਲੱਗਦਾ ਕਿ ਜਦੋਂ ਮੈਂ ਦੇਖ ਰਿਹਾ ਕਿ ਸਾਡੇ ਅੱਜ 1,039 ਬੰਦੇ ਅੱਜ ਤੁਹਾਡੇ ਬਿਮਾਰ ਹੋ ਗਏ ਨੇ ਇਸ ਕਰੋਨਾ ਨਾਲ, 26 ਆਪਣੀ ਮੌਤਾਂ ਹੋ ਗਈਆਂ ਨੇ, 150 ਅੱਜ ਆਕਸੀਜਨ 'ਤੇ ਲੱਗੇ ਹੋਏ ਨੇ ਬੰਦੇ, ਔਰ ਆਪਣੇ 26 ਬੰਦੇ ਨੇ ਜੋ ਇਸ ਉਹ ਮਸ਼ੀਨਾਂ ਲਾਈਫ ਸਪੋਰਟ ਸਿਸਟਮ ਦੇ ਉੱਪਰ ਲੱਗੇ ਹੋਏ ਨੇ। ਇਹ ਅੱਛਾ ਨਹੀਂ ਹੈ ਪੰਜਾਬ 'ਚ। ਅਗਰ ਤੁਸੀਂ ਮੰਨਣ ਲੱਗ ਜਾਓ ਜੋ ਦੱਸਦੇ ਨੇ, ਫਿਰ ਆਪਾਂ ਪੰਜਾਬ ਨੂੰ ਆਪਾਂ ਬਚਾ ਸਕਦੇ ਹਾਂ। ਔਰ ਅੱਜ ਮੈਂ ਇਹ ਵੀ ਨਹੀਂ ਤੁਹਾਨੂੰ ਕਹਿ ਸਕਦਾ ਕਿ ਪੀਕ ਹੈ ਜਾਂ ਅੱਗੇ ਪੀਕ ਜਾਣੀ ਹੈ। ਜੋ ਮਾਹਰ ਦੱਸਦੇ ਨੇ ਕਿ ਸ਼ਾਇਦ ਪੰਜਾਬ ਦੀ ਪੀਕ ਸਪਟੈਂਬਰ ਅਕਟੂਬਰ 'ਤੇ ਵੀ ਜਾ ਸਕਦੀ ਹੈ, ਅਗਸਤ ਵਿੱਚ ਵੀ ਆ ਸਕਦੀ ਹੈ, ਪਤਾ ਨਹੀਂ ਕਦੋਂ। ਲੇਕਿਨ ਨੰਬਰ ਇਹ ਹੋਰ ਵਧਣਗੇ, ਔਰ ਇਹਦਾ ਤਰੀਕਾ ਇਹੀ ਹੈ ਜੋ ਮੈਂ ਤੁਹਾਨੂੰ ਦੱਸ ਰਿਹਾ। ਔਰ ਮਿਹਰਬਾਨੀ ਕਰਕੇ ਮੇਰੇ ਵੀਰੋ ਔਰ ਭੈਣੋ, ਇਹ ਆਪਣਾ ਕੋਈ ਵੀ ਪੰਜਾਬੀ ਹੈ, ਆਪਣਾ ਭਾਈ ਹੈ, ਇਹ ਆਪਣੀ ਭੈਣ ਹੈ, ਇਹ ਆਪਣੀ ਜ਼ਿੰਮੇਵਾਰੀ ਬਣਦੀ ਹੈ ਕਿ ਉਹਨਾਂ ਦੀ ਵੀ ਆਪਾਂ ਹਿਫਾਜ਼ਤ ਕਰੀਏ। ਤੋ ਤੁਸੀਂ ਆਹ ਗੱਲਾਂ ਜ਼ਰੂਰ ਕਰੋ ਜਿਹਦੇ ਵਿੱਚ ਡਾਕਟਰ ਤੁਹਾਨੂੰ ਕਹਿੰਦੇ ਨੇ, ਔਰ ਆਪਾਂ ਆਪਣੇ ਜਾਨਾਂ ਬਚਾਈਏ ਲੋਕਾਂ ਦੀਆਂ। ਸਾਨੂੰ ਮੈਨੂੰ ਨਹੀਂ ਅੱਛਾ ਲੱਗਦਾ ਕਿ ਮੈਂ ਕੋਈ ਹਾਲਾਤ ਇਹ ਹੋਰ ਬਣਾ ਦਾਂ ਕਿ ਲੋਕਾਂ ਨੂੰ ਫਿਰ ਕਹੀਏ ਕਿ ਤੁਸੀਂ ਲੋਕਡਾਊਨ ਦੇ ਵਿੱਚ ਰਹੋ। ਇੱਕ ਪੰਜਾਬ ਨੂੰ ਆਪਾਂ ਨੇ ਇੱਕ ਪਾਸੇ ਅੱਗੇ ਵੀ ਵਧਾਉਣਾ, ਦੂਜੇ ਪਾਸੇ ਇਹਦੀ ਹਿਫਾਜ਼ਤ ਵੀ ਕਰਨੀ ਹੈ। ਔਰ ਇਹੀ ਮੈਂ ਤੁਹਾਨੂੰ ਕਹਿ ਰਿਹਾ ਕਿ ਪੰਜਾਬ ਨੂੰ ਅੱਗੇ ਇੰਡਸਟਰੀ ਵਧਾ ਰਹੀ ਹੈ, ਹੋਰ ਚੀਜ਼ਾਂ ਵਧਾ ਰਹੀਆਂ ਨੇ, ਉਹ ਅਸੀਂ ਚਲਾਉਣਾ ਚਾਹੁੰਦੇ ਹਾਂ। ਲੇਕਿਨ ਆਹ ਨਹੀਂ ਹੋ ਸਕਦਾ ਕਿ ਸਾਡੇ ਪੰਜਾਬੀ ਲੋਕ ਇੰਨੇ ਬਿਮਾਰ ਹੋਣ। ਇਹ ਪਹਿਲੀ ਵਾਰ ਹੈ ਕਿ 1,000 ਟੱਪਿਆ ਸੀ ਪਹਿਲਾ ਦਿਨ, ਔਰ ਪਿਛਲੇ ਹਫ਼ਤੇ ਦੀ ਔਸਤ ਤਕਰੀਬਨ 800 ਸੀ, ਔਰ ਉਸ ਤੋਂ ਪਹਿਲਾਂ ਕਿਤੇ 600 ਸੀ, ਕਿਤੇ 700 ਸੀ। ਆਹਿਸਤਾ ਆਹਿਸਤਾ ਵੱਧਦਾ ਜਾ ਰਿਹਾ ਆਪਣਾ ਕੰਮ। ਇਸ ਕਰਕੇ ਮੈਂ ਤੁਹਾਨੂੰ ਫਿਰ ਬੇਨਤੀ ਕਰਦਾ ਕਿ ਤੁਸੀਂ ਹੁਣ ਇਹ ਗੱਲਾਂ ਮੰਨੋ, ਔਰ ਆਪਾਂ ਆਪਣੇ ਪੰਜਾਬ ਨੂੰ ਬਚਾਈਏ। ਇਹ ਜਿਹੜਾ ਸਾਡਾ ਪੀਕ ਵੀ ਪਹੁੰਚਣਾ, ਪਤਾ ਨਹੀਂ ਕਿਹੜੇ ਅੰਕੜੇ ਕੀ ਦੱਸਣਗੇ ਉਦੋਂ, ਲੇਕਿਨ ਜਿੰਨੇ ਘੱਟ ਤੋਂ ਘੱਟ ਹੋਣ ਉਹ ਆਪਣੇ ਪੰਜਾਬ ਦਾ ਉਹਦੇ ਵਿੱਚ ਫਾਇਦਾ ਹੈ। ਤੁਸੀਂ ਇਹ ਵੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਅੱਜ ਮੈਂ ਤੁਹਾਨੂੰ ਅੰਕੜੇ ਦੱਸਦਾ ਥੋੜ੍ਹੇ ਜਿਹੇ ਕਿ ਸਾਡੇ ਪੂਰੇ ਪੰਜਾਬ ਦੇ ਜਿਹੜੇ ਕੇਸ ਹੋਏ ਨੇ ਉਹ ਹੈ 20,891। ਇਹ ਨੰਬਰ ਦੇ ਟੋਟਲ ਹੈ ਪੰਜਾਬ ਦੇ ਵਿੱਚ, ਔਰ ਐਕਟਿਵ ਕੇਸ ਨੇ ਸਾਡੇ 6,715। ਜਿਹੜੇ ਸਟੈਡੀ ਇਨਕਰੀਜ਼ ਮੈਂ ਤੁਹਾਨੂੰ ਹੁਣ ਹੀ ਦੱਸੀ ਹੈ, 1,000 ਇੱਥੇ 50 ਦੱਸਦੇ ਨੇ, ਮੈਂ 39 ਦੱਸਿਆ ਸੀ ਤੁਹਾਨੂੰ ਕੇਸ ਪਿਛਲੇ ਹਫ਼ਤੇ ਅੱਜ ਦੇ ਦਿਨ ਹੋਏ ਨੇ, ਔਰ 800 ਦੀ ਔਸਤ ਹੈ ਪਿਛਲੇ ਹਫ਼ਤੇ ਦੀ। ਪੀਕ ਜੈਸੇ ਮੈਂ ਤੁਹਾਨੂੰ ਦੱਸਿਆ ਸ਼ਾਇਦ ਅਗਸਤ 'ਚ ਹੋਏ ਜਾਂ ਸਪਤੰਬਰ 'ਚ ਹੋਏ ਜਾਂ ਅਕਟੂਬਰ 'ਚ ਹੋਏ, ਕੁਛ ਨਹੀਂ ਕਹਿ ਸਕਦੇ। ਲੇਕਿਨ ਅਗਰ ਜਿੰਨਾ ਬਚਾਅ ਕਰਾਂਗੇ ਇੰਨਾ ਪੀਕ ਨੂੰ ਆਪਾਂ ਦਬਾ ਸਕਾਂਗੇ, ਇਹ ਤੁਹਾਨੂੰ ਇਹ ਸੋਚਣਾ ਪਊ। ਜੇ ਪੋਜ਼ਿਟਿਵ ਕੇਸ ਨੇ ਆਮ ਤੌਰ 'ਤੇ ਸਾਡੇ ਜਿੰਨੀ ਟੈਸਟਿੰਗ ਹੁੰਦੀ ਹੈ ਇੱਕ ਦਿਨ 'ਚ, ਉਹਦੇ ਵਿੱਚ 8.5% ਦੀ ਔਸਤ ਆ ਰਹੀ ਹੈ, ਇਹ ਬੜੀ ਹਾਈ ਹੈ। ਪਹਿਲਾਂ 2% ਹੁੰਦੀ ਸੀ, 3% ਹੁੰਦੀ ਸੀ, ਹੁਣ ਇੱਥੇ ਪਹੁੰਚ ਗਈ। ਸੋ ਇਹਦਾ ਇਹ ਆਪਾਂ ਨੂੰ ਇਹਦੇ 'ਤੇ ਕੰਟਰੋਲ ਰੱਖਣਾ ਪਊ। ਔਰ ਸਾਡੀ ਜਿਹੜੀਆਂ ਮੌਤਾਂ ਹੋਈਆਂ ਨੇ 517, ਇਹ ਵੀ ਬਹੁਤ ਹਾਈ ਹੈ, 2.47% ਹੈ, ਵਿਚ ਮੀਨਸ ਔਰ ਕੱਲ੍ਹ 29 ਮੌਤਾਂ ਤਾਂ ਕੱਲ੍ਹ ਹੋਈਆਂ ਨੇ। ਇਹ ਸਾਰੀਆਂ ਇਹਨੂੰ ਆਪਾਂ ਬਚਾ ਸਕਦੇ ਹਾਂ, ਮੌਤਾਂ ਬਚਾ ਸਕਦੇ ਹਾਂ। ਔਰ ਉਹ ਕੈਸੇ? ਜਦੋਂ ਤੁਹਾਨੂੰ ਮੈਂ ਪਹਿਲਾਂ ਵੀ ਕਿਹਾ ਸੀ, ਥੋੜ੍ਹਾ ਜਿਹਾ ਵੀ ਲੱਗੇ ਕਿ ਮੇਰੇ ਅੱਜ ਤਬੀਅਤ ਮੇਰੀ ਖਰਾਬ ਹੈ, ਮੈਨੂੰ ਕੋਈ
ਮੈਨੂੰ ਬੁਖਾਰ ਹੈ ਜਾਂ ਮੈਨੂੰ ਮੇਰੀ ਛਾਤੀ ਦਰਦ ਹੈ ਜਾਂ ਮੈਨੂੰ ਖਾਂਸੀ ਆ ਰਹੀ ਹੈ ਜਾਂ ਜ਼ੁਕਾਮ ਹੋਇਆ, ਸਿੱਧੇ ਡਾਕਟਰ ਕੋਲ ਜਾਓ। ਇਹ ਜਿਹੜੀਆਂ ਮੌਤਾਂ ਹੁੰਦੀਆਂ ਨੇ ਉਦੋਂ ਜਿਹੜੇ ਲੋਕ ਸ਼ੁਰੂ ਸ਼ੁਰੂ 'ਚ ਡਾਕਟਰ ਕੋਲ ਨਹੀਂ ਜਾਂਦੇ ਔਰ ਫਿਰ ਕਈ ਦਿਨ ਲੰਘ ਜਾਂਦੇ ਨੇ, ਔਰ ਜਦ ਲੰਘ ਜਾਂਦੇ ਨੇ ਦਿਨ ਫਿਰ ਇਹ ਬਿਮਾਰੀ ਜ਼ਿਆਦਾ ਕੰਟਰੋਲ ਤੋਂ ਬਾਹਰ ਹੋ ਜਾਂਦੀ ਹੈ ਔਰ ਫਿਰ ਡਾਕਟਰ ਵੀ ਨਹੀਂ ਸੰਭਾਲ ਸਕਦੇ, ਕਿਉਂਕਿ ਜੈਸੇ ਤੁਹਾਨੂੰ ਪਤਾ ਹੈ ਇਹਦੇ ਵਾਸਤੇ ਕੋਈ ਦਵਾਈ ਨਹੀਂ ਹਾਲੇ ਕੋਈ ਬਣੀ। ਇਹ ਤਾਂ ਸਿਰਫ ਇੱਥੇ ਤੁਹਾਨੂੰ ਪੈਰਾਸੈਟਾਮੋਲ ਦੇਣਗੇ ਜਾਂ ਹੋਰ ਕੋਈ ਚੀਜ਼ਾਂ ਤੁਹਾਨੂੰ ਜੈਸੇ ਤੁਹਾਡੀ ਟੈਸਟਿੰਗ ਕਰਾ ਕੇ ਦੱਸਣਗੇ ਕਿ ਹੋਰ ਕੋਈ ਥੋੜ੍ਹਾ ਕਰ ਸਕਦੇ ਨੇ, ਲੇਕਿਨ ਇਹ ਜਿਹੜੀਆਂ ਚੀਜ਼ਾਂ ਨੇ ਵੀ ਹਾਲੇ ਨਾ ਵੈਕਸੀਨ ਹੋਈ ਹੈ ਤਿਆਰ ਨਾ ਕੋਈ ਦਵਾਈ ਹੋਈ ਹੈ ਤਿਆਰ, ਇਹ ਤਾਂ ਜੋ ਸਿਮਟੋਮੈਟਿਕ ਦਵਾਈਆਂ ਨੇ ਜੋ ਆਮ ਡਾਕਟਰ ਦਿੰਦੇ ਨੇ ਉਹ ਦੇਣਗੇ, ਪਰ ਉਹ ਸਮੇਂ ਸਿਰ ਅਗਰ ਹੋ ਜਾਏ ਤਾਂ ਤੁਸੀਂ ਤੁਹਾਡੀ ਥੋੜ੍ਹਾ ਇਹ ਕੰਟਰੋਲ 'ਚ ਆ ਸਕਦਾ। ਬਹੁਤ ਲੋਕਾਂ ਨੂੰ ਹੋਇਆ ਔਰ ਬਹੁਤ ਲੋਕਾਂ ਨੂੰ ਕੰਟਰੋਲ ਵੀ ਹੋ ਗਿਆ। ਮੇਰੀ ਪੁਲਿਸ ਫੋਰਸ ਦੇ ਵਿੱਚ ਇੰਨੇ ਸੈਂਕੜੇ ਬੰਦੇ ਨੇ ਜਿਹੜੇ ਇਸ ਤੋਂ ਹੋ ਵੀ ਗਿਆ ਔਰ ਠੀਕ ਵੀ ਹੋ ਗਏ ਇਸੇ ਤਰੀਕੇ ਨਾਲ, ਕਿਉਂਕਿ ਸ਼ੁਰੂ ਸ਼ੁਰੂ ਪਤਾ ਲੱਗ ਗਿਆ ਉਹ ਸਿੱਧੇ ਡਾਕਟਰ 'ਚ ਗਏ। ਤਾਂ ਸਾਰੇ ਪੰਜਾਬ ਦੇ ਵਿੱਚ ਅਗਰ ਤੁਸੀਂ ਆਪਣੇ ਪਿੰਡਾਂ 'ਚ ਦੇਖੋ ਜਾਂ ਸ਼ਹਿਰ ਮੁਹੱਲਿਆਂ 'ਚ ਦੇਖੋ, ਉਹਨਾਂ ਨੂੰ ਸਮਝਾਓ ਕਿ ਜਿਹੜਾ ਥੋੜ੍ਹੀ ਜਿਹੀ ਵੀ ਥੋੜ੍ਹਾ ਜਿਹਾ ਵੀ ਬਿਮਾਰ ਹੁੰਦਾ ਪਲੀਜ਼ ਡਾਕਟਰ ਕੋਲ ਜਾਓ। ਔਰ ਜਾਓ ਡਾਕਟਰ ਜਿਹੜਾ ਪਹਿਲੀ ਫੇਜ਼ ਦਾ, ਜਿਹੜੇ ਫੇਜ਼ ਦੀ ਤਿੰਨ ਬਿਮਾਰੀਆਂ ਹੁੰਦੀਆਂ ਨੇ, ਫਸਟ, ਪ੍ਰਾਇਮਰੀ, ਸੈਕੰਡਰੀ ਔਰ ਥਰਡ, ਔਰ ਫਸਟ ਜਿਹੜੀਆਂ ਨੇ ਇਹ ਕੰਟਰੋਲ ਹੋ ਸਕਦੀਆਂ। ਜਦ ਤੁਸੀਂ ਥਰਡ ਸਟੇਜ 'ਤੇ ਪਹੁੰਚ ਜਾਓ ਫਿਰ ਡਾਕਟਰ ਕੋਲ ਜਾਓ, ਫਿਰ ਸਿੱਧੇ ਵੈਂਟੀਲੇਟਰ 'ਤੇ ਜਾਂਦੇ ਹੋ, ਉੱਥੇ ਕੰਟਰੋਲ ਹੋਣਾ ਬੜਾ ਮੁਸ਼ਕਲ ਹੈ। ਤਾਂ ਹੀ ਮੈਂ ਤੁਹਾਨੂੰ ਇਹ ਵਾਰ ਵਾਰ ਕਹਿੰਦਾ ਰਿਹਾ, ਕਈ ਹਫ਼ਤਿਆਂ ਤੋਂ ਕਹਿੰਦਾ ਰਿਹਾ, ਔਰ ਮੈਂ ਆਸ ਕਰਦਾ ਕਿ ਤੁਸੀਂ ਹੁਣ ਇਸ ਗੱਲ ਨੂੰ ਦੇਖੋਗੇ, ਕਿਉਂਕਿ ਤੁਹਾਡੇ ਸਾਹਮਣੇ ਆ ਗਈ ਗੱਲਾਂ ਕਿ ਜਿਹੜੀਆਂ ਜਿਹੜਾ ਕੁਛ ਹੋ ਰਿਹਾ ਪੰਜਾਬ 'ਚ। ਅਸੀਂ ਟੈਸਟਿੰਗ ਲੈਬੋਰਟਰੀ ਵੀ ਵਧਾ ਰਹੇ ਨੇ, ਚਾਰ ਨਵੇਂ ਟੈਸਟਿੰਗ ਲੈਬੋਰਟਰੀਜ਼ ਅਗਲੇ ਕੱਲ੍ਹ ਨੂੰ ਜਾਂ ਪਰਸੋਂ ਤਾਈਂ ਸਾਰੀਆਂ ਖੁੱਲ੍ਹ ਜਾਣੀਆਂ ਨੇ। ਔਰ ਜਿਹੜੇ ਵੱਡੇ ਸ਼ਹਿਰ ਨੇ ਉੱਥੇ ਲੁਧਿਆਣਾ ਔਰ ਪਟਿਆਲਾ, ਇੱਥੇ ਜ਼ਿਆਦਾ ਮੈਨੂੰ ਫਿਕਰ ਹੈ ਜਿਹੜਾ ਕੁਛ ਹੋ ਰਿਹਾ, ਇੱਥੇ ਜ਼ਿਆਦਾ ਬਹੁਤ ਕੁਛ ਵੱਧ ਗਿਆ। ਔਰ ਕੁਛ ਅਸੀਂ ਕੋਵਿਡ ਦੀ ਜਿਹੜੀ ਬਿਮਾਰੀ ਦੀ ਮੇਰੀ ਮੀਟਿੰਗ ਹੈ, ਇਸ ਤੋਂ ਬਾਅਦ ਉਸ ਨੂੰ ਦੇਖ ਕੇ ਅਸੀਂ ਇਹਦਾ ਕੋਈ ਪ੍ਰਬੰਧ ਕਰਨਾ ਪਊ ਸਾਨੂੰ ਜਿੱਥੇ ਵੱਡੇ ਵੱਡੇ ਸ਼ਹਿਰਾਂ 'ਚ ਹੋ ਰਿਹਾ, ਕਿਉਂਕਿ ਔਰ ਇਸ ਤੋਂ ਸ਼ਹਿਰ ਹੀ ਨਹੀਂ, ਬਠਿੰਡਾ, ਬਰਨਾਲਾ ਅਤੇ ਫਿਰੋਜ਼ਪੁਰ, ਪੂਰੇ ਜ਼ਿਲ੍ਹਿਆਂ ਦੇ ਵਿੱਚ ਵੀ ਇਹ ਵੱਧ ਰਿਹਾ ਕੰਮ। ਤੋ ਸਿਰਫ ਪਹਿਲਾਂ ਸ਼ਹਿਰਾਂ 'ਚ ਦੱਸਦੇ ਸੀ, ਹੁਣ ਤਾਂ ਪਿੰਡਾਂ ਵਿੱਚ ਵੀ ਵਧਣ ਲੱਗ ਗਿਆ। ਤਾਂ ਹੀ ਇਹ ਕੰਟਰੋਲ ਕਰਨਾ ਬਹੁਤ ਸਾਨੂੰ ਜ਼ਰੂਰੀ ਹੈ। ਜਿੱਥੇ ਤਾਈਂ ਡਾਕਟਰਸ ਦੀ ਗੱਲ ਹੈ, ਹੋਸਪਿਟਲਸ ਦੀ ਗੱਲ ਹੈ, ਅਸੀਂ ਹੁਣ ਹਰ ਜ਼ਿਲ੍ਹੇ ਦੇ ਵਿੱਚ ਇੰਟੀਗ੍ਰੇਟਿਡ ਇੱਕ ਸਿਸਟਮ ਬਣਾ ਰਹੇ ਹਾਂ ਕਿ ਸਾਰੇ ਬੈੱਡ ਜੋ ਹੈ ਉੱਥੇ, ਚਾਹੇ ਪ੍ਰਾਈਵੇਟ ਸੈਕਟਰ ਦੇ ਜਾਂ ਗਵਰਨਮੈਂਟ ਸੈਕਟਰ ਦੇ, ਉਹਨਾਂ ਨੂੰ ਜੋੜ ਰਹੇ ਹਾਂ ਅਸੀਂ, ਤਾਂ ਕਿ ਅਸੀਂ ਸਾਡੇ ਕੋਲ ਕਿੰਨੀ ਸਾਡੇ ਕੋਲ ਬੈੱਡਸ ਨੇ, ਕਿੰਨਾ ਕਿੰਨੇ ਅਤੇ ਮਰੀਜ਼ਾਂ ਵਾਸਤੇ ਅਸੀਂ ਪ੍ਰਬੰਧ ਕੀਤਾ। ਅਗਰ ਅਸੀਂ ਇਹ ਕੋਈ ਘਾਟ ਸਮਝਦੇ ਹਾਂ ਫਿਰ ਅਸੀਂ ਹੋਰ ਸਾਨੂੰ ਪ੍ਰਬੰਧ ਕਰਨਾ ਪਊ। ਸੋ ਅਸੀਂ ਇਹ ਸ਼ੁਰੂ ਕਰ ਦਿੱਤਾ ਤਾਂ ਕਿ ਜਾਓ, ਲੇਕਿਨ ਇਹ ਨਾ ਤੁਸੀਂ ਡਰੋ ਕਿ ਗਵਰਨਮੈਂਟ ਅਸੀਂ ਹੋਸਪਿਟਲ ਨਹੀਂ ਜਾਣਾ, ਪ੍ਰਾਈਵੇਟ ਹੋਸਪਿਟਲ ਜਾਣਾ ਜਿੱਥੇ ਟਰਸ਼ਰੀ ਕੇਅਰ ਹੈ। ਟਰਸ਼ਰੀ ਕੇਅਰ ਤਾਂ ਉਦੋਂ ਲੈ ਕੇ ਤੁਹਾਨੂੰ ਜਾਣਗੇ ਜਦੋਂ ਕਿਸੇ ਨੂੰ, ਕਿਸੇ ਮਰੀਜ਼ ਨੂੰ ਕੋਈ ਟਰਸ਼ਰੀ ਕਿਸਮ ਦਾ ਬਹੁਤ ਅੱਗੇ ਵਧਿਆ ਹੋਇਆ ਕੋਈ ਬਿਮਾਰੀ ਤੁਹਾਨੂੰ ਮਿਲੂ। ਤੁਸੀਂ ਪ੍ਰਾਇਮਰੀ ਹੈਲਥ ਸੈਂਟਰ ਜਾਓ, ਸਾਰੇ ਜਿਹੜੇ ਹੁਣ ਠੀਕ ਹੋ ਕੇ ਆ ਜਾਂਦੇ ਨੇ ਤਾਂ ਪ੍ਰਾਇਮਰੀ ਸੈਂਟਰ ਜਾਂਦੇ ਨੇ, ਗਵਰਨਮੈਂਟ ਹੋਸਪਿਟਲ 'ਚ ਵੀ ਜਾਂਦੇ ਨੇ ਔਰ ਉੱਥੇ ਪ੍ਰਾਇਮਰੀ ਦਾ ਪ੍ਰਬੰਧ ਬਹੁਤ ਅੱਛਾ ਹੈ, ਉੱਥੇ ਪਹਿਲਾਂ ਜਾਓ। ਪ੍ਰਾਈਵੇਟ ਸੈਕਟਰਾਂ ਤਾਂ ਸਿਰਫ, ਪ੍ਰਾਈਵੇਟ ਹੋਸਪਿਟਲਾਂ ਦੇ ਵਿੱਚ ਤਾਂ ਸਿਰਫ ਸੈਕੰਡਰੀ ਜਾਂ ਟਰਸ਼ਰੀ ਜਾਂਦੇ ਨੇ, ਫਸਟ, ਸੈਕਿੰਡ, ਥਰਡ, ਇਹਨੂੰ ਜੋ ਮਰਜ਼ੀ ਆਪਾਂ ਕਹੀਏ, ਪ੍ਰਾਈਮਰੀ, ਸੈਕੰਡਰੀ ਜਾਂ ਟਰਸ਼ਰੀ, ਅਸਲੀ ਮਤਲਬ ਹੈ ਕਿ ਸ਼ੁਰੂ ਦੀ ਬਿਮਾਰੀ, ਬਚਾਅ ਦੀ ਬਿਮਾਰੀ ਔਰ ਅਖੀਰ ਦੀ ਬਿਮਾਰੀ ਜਿਹੜੀ ਬਹੁਤ ਜ਼ਿਆਦਾ ਵੱਧ ਜਾਂਦੀ ਹੈ। ਇੱਕ ਫਿਰ ਮੈਂ ਤੁਹਾਨੂੰ ਇਹ ਰਿਪੀਟ ਕਰੂੰਗਾ ਕਿ ਮਾਸਕ ਪਾਓ। ਸਾਰੇ ਮਾਹਰ ਕਹਿੰਦੇ ਨੇ ਕਿ ਸਭ ਤੋਂ ਵਧੀਆ ਤਰੀਕਾ ਇਸ ਬਿਮਾਰੀ ਨੂੰ ਰੋਕਣ ਦਾ ਹੈ ਮਾਸਕ ਪਾਉਣਾ। 75% ਤੁਹਾਡਾ ਕੰਟਰੋਲ ਮਾਸਕ ਨਾਲ ਹੋ ਸਕਦਾ, ਔਰ ਬਾਕੀ ਜਿਹੜੀ ਸਾਬਣ ਨਾਲ ਹੱਥ ਧੋਣਾ ਵਗੈਰਾ, ਉਹ ਤਾਂ ਤੁਹਾਨੂੰ ਸਾਰਿਆਂ ਨੂੰ ਦੱਸਿਆ ਹੋਇਆ, ਲੇਕਿਨ ਮਾਸਕ ਪਾਉਣਾ ਜ਼ਰੂਰੀ ਹੈ। ਅੱਜ ਮੈਂ ਗਿਆ ਸੀ ਤਰਨ ਤਾਰਨ ਔਰ ਮੈਂ ਜਦ ਗੱਡੀ 'ਚ ਜਾ ਰਿਹਾ ਸੀ, ਮੈਂ ਦੇਖ ਰਿਹਾ ਸੀ ਕਿਤੇ ਕਿਤੇ ਲੋਕ ਖੜ੍ਹੇ ਸੀ ਸੜਕਾਂ 'ਤੇ ਬਗੈਰ ਮਾਸਕ ਪਾਏ। ਇਹ ਤਾਂ ਮੇਰੇ ਹੁੰਦੇ ਹੀ ਨਹੀਂ, ਤੁਸੀਂ ਮਾਸਕ ਪਾਉਂਦੇ ਅਤੇ ਮੇਰੇ ਪਿੱਠ ਦੇ ਮਗਰ ਤਾਂ ਪਤਾ ਨਹੀਂ ਕੀ ਹੋ ਰਿਹਾ ਇੱਥੇ। ਤਾਂ ਹੀ ਇਹ ਮੈਂ ਇਹ ਚਾਹੁੰਦਾ ਤੁਹਾਨੂੰ ਦੱਸਣਾ ਕਿ ਇਹ ਮੇਰੇ ਵਾਸਤੇ ਨਹੀਂ ਤੁਸੀਂ ਕਰ ਰਹੇ, ਤੁਸੀਂ ਆਪਣੇ ਵਾਸਤੇ, ਆਪਣੇ ਪਰਿਵਾਰਾਂ ਵਾਸਤੇ, ਆਪਣੇ ਸਾਥੀਆਂ ਵਾਸਤੇ, ਆਪਣੇ ਗੁਆਂਢੀਆਂ ਵਾਸਤੇ, ਆਪਣੇ ਮੁਹੱਲੇਦਾਰਾਂ ਵਾਸਤੇ, ਆਪਣੇ ਪੰਜਾਬੀਆਂ ਵਾਸਤੇ, ਇਹਨਾਂ ਵਾਸਤੇ ਤੁਸੀਂ ਕਰੋ ਔਰ ਆਪਣੇ ਪੰਜਾਬ ਨੂੰ ਇਸ ਔਖੀ ਘੜੀ 'ਚੋਂ ਆਪਾਂ ਕੱਢੀਏ। ਅਖੀਰ ਦੀ ਗੱਲ, ਦੇਖੋ ਜੰਗ ਹੁੰਦੇ ਨੇ, ਜੰਗਾਂ ਦੇ ਵਿੱਚ ਕਦੇ ਹੌਸਲਾ ਨਹੀਂ ਛੱਡਣਾ। ਇਹ ਜੰਗ ਦੇ ਵਿੱਚ ਆਪਾਂ ਲੰਘ ਰਹੇ, ਚੜ੍ਹਦੀ ਕਲਾ 'ਚ ਰਹਿਣਾ ਹਰ ਵੇਲੇ ਔਰ ਤਕੜੇ ਰਹਿਣਾ, ਔਰ ਹਰ ਜੰਗ ਦਾ ਸਮਾਪਤੀ ਹੁੰਦੀ ਔਰ ਜਿੱਤ ਹੋ ਕੇ ਸਾਡੀ ਨਿਕਲਦੀ ਹੈ। ਮੈਂ ਤਾਂ ਫੌਜ ਦੇ ਵਿੱਚ ਰਿਹਾ, ਮੈਨੂੰ ਪਤਾ ਹੈ
ਇਹ ਘਬਰਾਉਣ ਦੀ ਕੋਈ ਗੱਲ ਨਹੀਂ, ਇਹ ਠੀਕ ਹੈ ਨੰਬਰ ਸਾਡੇ ਵੱਧ ਗਏ ਨੇ, ਲੇਕਿਨ ਆਪਾਂ ਇਸ ਨੂੰ ਕੰਟਰੋਲ 'ਚ ਰੱਖਾਂਗੇ ਔਰ ਕੰਟਰੋਲ ਤੋਂ ਬਾਅਦ ਇਸ ਤੋਂ ਬਾਅਦ ਆਪਾਂ ਆਪਣਾ ਪੰਜਾਬ ਨੂੰ ਫਿਰ ਸਹੀ ਰਾਹ 'ਤੇ ਇਸ ਨੂੰ ਪਾਵਾਂਗੇ। ਤਾਂ ਮੈਂ ਇਹ ਤੁਹਾਨੂੰ ਕਹਿਣਾ ਚਾਹੁੰਦਾ ਸੀ। ਹੁਣ ਤੁਹਾਡੇ ਸਵਾਲ ਨੇ ਕਈ, ਉਹ ਸਵਾਲਾਂ ਨੂੰ ਮੈਂ ਦੇਖਦਾ। ਇੱਕ ਤਾਂ ਤੁਸੀਂ ਕਰੋਨਾ ਬੁਲੇਟਿਨ ਤੁਸੀਂ ਕਿਹਾ ਕਿ ਜੈਸੇ ਕੋਰੋਨਾ, ਇਹ ਰਮਨ ਲੁਧਿਆਣੇ ਤੋਂ ਲਿਖਦੇ ਨੇ ਕਿ ਜੈਸੇ ਰਮ ਕਰੋਨਾ ਬੁਲੇਟਿਨ ਰੋਜ਼ ਤੁਸੀਂ ਦਿੰਦੇ ਹੋ, ਤੁਸੀਂ ਇੱਕ ਸਮਗਲਰਾਂ 'ਤੇ ਵੀ ਅਤੇ ਡਰੱਗ ਵਾਲਿਆਂ ਦੇ ਜਿਹੜੇ ਨਸ਼ੇ ਖਾਂਦੇ ਨੇ ਔਰ ਲਿਕਰ ਸਮਗਲਰਾਂ 'ਤੇ ਵੀ ਤੁਸੀਂ ਇਹਦਾ ਤਾਂ ਇੱਕ ਡੇਲੀ ਬੁਲੇਟਿਨ ਦਿਓ। ਬੇਟਾ ਗੱਲ ਇਹ ਹੈ ਕਿ ਜਿਹੜਾ ਕਰੋਨਾ ਹੈ, ਕਰੋਨਾ ਤਾਂ ਹੈ ਇੱਕ ਔਨਗੋਇੰਗ ਚੀਜ਼, ਜਿਹਨੇ ਚੱਲਣਾ ਪਤਾ ਨਹੀਂ ਕਿੰਨੇ ਮਹੀਨੇ ਚੱਲਣਾ ਔਰ ਕਿੰਨੇ ਦਿਨ ਚੱਲਣਾ, ਉਹਦੇ ਤਾਂ ਬੁਲੇਟਿਨ ਹੋ ਸਕਦੀ ਹੈ। ਇਹ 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 ਅਸੀਂ ਇਹ ਇਹੋ ਜਿਹਾ ਬੁਲੇਟਿਨ ਕੈਸੇ ਦੇਵਾਂਗੇ ਤੁਹਾਨੂੰ, ਜਿਹੜੀ ਇਹ ਇੱਕ ਟਾਈਮ ਦੀ ਚੀਜ਼ ਹੈ, ਜਿਹੜੀ ਇੱਕ ਲੋਅ ਐਂਡ ਆਰਡਰ ਕਾਨੂੰਨੀ ਤੌਰ 'ਤੇ ਇਹ ਜਿਹੜੀ ਤੋੜੀ ਗਈ ਹੈ, ਇਹਦੇ 'ਚ ਡੇਲੀ ਬੁਲੇਟਿਨ ਨਹੀਂ ਹੋ ਸਕਦੀ। ਇਹਦੇ ਤਾਂ ਇੰਨਾ ਹੈ ਕਿ ਤੁਹਾਨੂੰ ਆਂਕੜੇ ਥੋੜ੍ਹੀ ਥੋੜ੍ਹੀ ਦੇਰ ਬਾਅਦ ਮੈਂ ਦੇ ਸਕੂੰਗਾ ਕਿ ਕਿੰਨੇ ਅਸੀਂ ਨਸ਼ੇ ਵੇਚਣ ਵਾਲੇ ਫੜ ਲਏ, ਕਿੱਥੇ ਫੜ ਲਏ, ਕੌਣ ਖਾਂਦਾ ਹੈ, ਕਿ ਕੌਣ ਆਪਣੇ ਹਸਪਤਾਲ ਜਾ ਕੇ ਡੀ ਅਡਿਕਸ਼ਨ ਸੈਂਟਰਾਂ ਦੇ ਵਿੱਚ ਠੀਕ ਹੋਏ ਨੇ, ਇਹ ਮੈਂ ਤੁਹਾਨੂੰ ਦੇ ਸਕਦਾ। ਪਰ ਡੇਲੀ ਬੁਲੇਟਿਨ ਨਹੀਂ ਇਹਦੇ 'ਚ ਆ ਸਕਦੀ। ਔਰ ਜਿਹੜੇ ਲਿਕਰ ਸਮਗਲਰ ਨੇ, ਇਹਨਾਂ ਨੂੰ ਤਾਂ ਅਸੀਂ ਸਫਾਇਆ ਹੀ ਕਰ ਦਾਂਗੇ, ਕੋਈ ਬੁਲੇਟਿਨ ਦੀ ਲੋੜ ਨਹੀਂ। ਜਿਹੜਾ ਇਸ ਕਿਸਮ ਦਾ ਕੰਮ ਕਰਦੇ ਨੇ ਅਸੀਂ ਛੱਡਣਾ ਹੈ ਨਹੀਂ, ਮੈਂ ਤੁਹਾਨੂੰ ਦੱਸ ਦਿੰਦਾ। ਔਰ ਇੱਕ ਵਾਰ ਮੈਂ ਮਨ ਬਣਾ ਲਿਆ, ਮੈਂ ਇਹਨੂੰ ਸਿਰੇ ਚੜ੍ਹਾ ਕੇ ਹੀ ਛੱਡੂ। ਇਹਦੇ ਕੋਈ ਬੁਲੇਟਿਨ ਇਹਦੇ 'ਤੇ ਮੈਨੂੰ ਨਹੀਂ ਚਾਹੀਦੀ। ਇਹਨਾਂ ਨੂੰ ਤਾਂ ਸਿੱਧੇ ਤਰੀਕੇ ਨਾਲ ਇਹਨਾਂ ਨੂੰ ਪੈਣਾ ਪਊ ਔਰ ਅਸੀਂ ਪਾਵਾਂਗੇ, ਔਰ ਸਾਰੀ ਪੁਲਿਸ ਇਹਦੇ ਵਾਸਤੇ ਔਰ ਸਾਰੀ ਐਡਮਿਨਿਸਟ੍ਰੇਸ਼ਨ ਇਹਦੇ ਵਾਸਤੇ ਤਿਆਰ ਹੈ। ਰਮਨ, ਇਹਦਾ ਇਹ ਪਰਵਾਹ ਨਾ ਕਰੋ ਤੁਸੀਂ, ਔਰ ਦੇਖਦੇ ਰਹਿਣਾ ਅਸੀਂ ਕੀ ਕਰਦੇ ਇਹਨਾਂ ਨਾਲ। ਇੱਕ ਤੁਸੀਂ ਵਰਿਆਮ ਸੋਹਲ ਜੀ ਤਰਨ ਤਾਰਨ ਤੋਂ ਕਹਿੰਦੇ ਨੇ ਕਿ ਜਦੋਂ ਮੈਂ ਤੁਸੀਂ ਆਏ ਅੱਜ ਤਰਨ ਤਾਰਨ, ਉਹ ਸਟੇਡੀਅਮ 'ਚ ਤੁਹਾਨੂੰ ਲੋਕ ਜਿਹੜੇ ਪਰਿਵਾਰ ਨੇ, ਜਿਨ੍ਹਾਂ ਨੂੰ ਦੁਖੀ ਪਰਿਵਾਰ, ਉਹਨਾਂ ਨੇ ਤੁਹਾਨੂੰ ਕੀ ਕਿਹਾ? ਉਹ ਇਸ ਲਈ ਸੀ ਕਿਉਂਕਿ ਕੋਈ ਉੱਥੇ ਹੋਰ ਕਿਸੇ ਨੂੰ ਇਜਾਜ਼ਤ ਨਹੀਂ ਸੀ, ਉਹ ਬੈਠੇ ਸੀ ਪੰਡਾਲ 'ਚ ਆਲੇ ਦੁਆਲੇ, ਔਰ ਮੈਂ ਉਹਨਾਂ ਦੇ ਸਾਹਮਣੇ ਜਾ ਕੇ ਉਹਨਾਂ ਨੂੰ ਮਿਲ ਕੇ ਨਿਕਲ ਗਿਆ ਸੀ। ਕੀ ਕਹਿਣਗੇ ਲੋਕ ਜਿਨ੍ਹਾਂ ਦਾ ਕੋਈ ਜੀ ਮਰ ਗਿਆ? ਦੱਸੋ ਕੀ ਕਹਿਣਗੇ? ਦੁਖੀ ਨੇ ਨਾ, ਦੁਖੀ ਨੇ, ਉਹ ਤਾਂ ਚਾਹੁੰਦੇ ਨੇ ਕਿ ਇਹਨਾਂ ਦੇ ਸਜ਼ਾ ਹੋਏ, ਸਜ਼ਾ ਦੇਵਾਂਗੇ। ਦੂਸਰਾ, ਉਹਨਾਂ ਨੂੰ ਉਹਨਾਂ ਨੇ ਮੰਗਿਆ ਕੁਛ ਨਹੀਂ ਮੈਥੋਂ। ਦੇਖੋ, ਜਿੰਨੇ ਗਰੀਬ ਹੋਣਗੇ, ਕਿਸੇ ਨੇ ਕਹਿਤਾ ਜ਼ਰੂਰ ਕਿ ਮੇਰੀ ਹੁਣ ਬੀਬੀ 25 ਸਾਲ ਦੀ ਹੈ, ਅਗਰ ਕੋਈ ਨੌਕਰੀ ਦਵਾ ਦਿਉ, ਕਿਸੇ ਨੇ ਕੁਛ ਕਹਿਤਾ ਕੁਛ ਹੋਰ, ਪਰ ਕੁਛ ਮੰਗਿਆ ਨਹੀਂ। ਲੇਕਿਨ ਅਸੀਂ ਦੇ ਕੇ ਆਏ, ਕਿਉਂਕਿ ਮੈਂ ਦੇਖਿਆ ਉਹਨਾਂ ਨਾਲ, ਉਹਨਾਂ ਦੇ ਹਾਲ ਦੇਖੇ ਮੈਨੇ ਕਿ ਕਿਸ ਕਿਸਮ ਦੇ ਲੋਕ ਸੀ, ਤਾਂ ਗਰੀਬ ਤੋਂ ਗਰੀਬ ਲੋਕ ਸੀ। ਅਤੇ ਮੈਂ ਐਲਾਨ ਕਰਕੇ ਆਇਆ ਕੁਛ, ਔਰ ਮੈਂ ਡਿਪਟੀ ਕਮਿਸ਼ਨਰ ਨੂੰ ਕਹਿ ਕੇ ਆਇਆ, ਹੋਰ ਚੀਜ਼ਾਂ ਉਹਨਾਂ ਦਾ ਪਤਾ ਕਰੋ ਕਿ ਉਹਨਾਂ ਦੇ ਘਰ ਪੱਕੇ ਕੈਸੇ ਕਰ ਸਕਦੇ ਹਾਂ, ਹੋਰ ਚੀਜ਼ਾਂ ਜੋ ਅਸੀਂ ਉਹਨਾਂ ਨੂੰ ਦੇ ਸਕਦੇ ਹਾਂ, ਕੋਈ ਨੌਕਰੀਆਂ ਦੇ ਸਕਦੇ ਹਾਂ। ਪੈਸਿਆਂ ਦਾ ਐਲਾਨ ਤਾਂ ਕੀਤਾ ਹੀ ਹੈ, 5 ਲੱਖ ਰੁਪਈਆ, ਲੇਕਿਨ ਹੋਰ ਚੀਜ਼ਾਂ ਵੀ ਹੈ। ਇਹਦੇ ਪੈਸਾ ਹੀ ਇਕੱਲਾ ਹੀ ਚੀਜ਼ ਨਹੀਂ ਹੁੰਦੀ, ਹੋਰ ਚੀਜ਼ਾਂ ਵੀ ਅਸੀਂ ਦੇਖਣੀਆਂ ਹਨ ਜਿਹੜਾ ਸਦਾ ਵਾਸਤੇ ਉਹ ਕੁਝ ਬਣਾ ਲੈਣ। ਫਿਰ ਉਹ ਪਰਿਵਾਰ ਜਿਹੜੇ ਬਚ ਗਏ ਉਹਨਾਂ ਦੀ ਜੀ, ਲੇਕਿਨ ਉਹਨਾਂ ਦੋਨਾਂ, ਉਹਨਾਂ ਜਿਹੜਾ ਕਮਾਉਣ ਵਾਲਾ ਸੀ, ਉਹਨੇ ਦੋਨਾਂ ਅੱਖਾਂ ਚਲੇ ਗਈਆਂ, ਉਹ ਕਿੱਥੋਂ ਕਮਾਊਗਾ ਅੱਗੇ ਨੂੰ? ਉਹਨਾਂ ਵਾਸਤੇ ਵੀ ਸਾਨੂੰ ਕੋਈ ਪ੍ਰਬੰਧ ਕਰਨਾ ਪਊ, ਉਹ ਵੀ ਐਲਾਨ ਕਰਕੇ ਆਇਆ ਮੈਂ। ਤਾਂ ਇਹੀ ਗੱਲਾਂ ਕੀਤੀਆਂ ਸੀਆਂ, ਬਾਲੀਆਂ ਗੱਲਾਂ ਨਹੀਂ ਕੀਤੀਆਂ, ਕਿਉਂਕਿ ਕੁਛ ਲੋਕ ਤਾਂ ਬੋਲ ਵੀ ਨਹੀਂ ਸਕੇ, ਉਹ ਤਾਂ ਬੈਠੇ ਰਹੇ, ਕਿਤੇ ਕਿਤੇ ਇੱਕ ਖੜ੍ਹਾ ਹੋ ਕੇ ਬੋਲ ਗਿਆ ਜਾਂ ਕੁਛ ਦੇਰ ਬਾਅਦ ਦੂਜਾ ਖੜ੍ਹਾ ਹੋ ਕੇ ਬੋਲ ਗਿਆ। ਇਸ ਕਿਸਮ ਦੇ ਦੁਖੀ ਲੋਕ ਨੇ। ਤੀਸਰਾ, ਤੁਸੀਂ ਮੈਨੂੰ ਪੁੱਛਦੇ ਹੋ ਪ੍ਰਭਜੋਤ ਜੀ ਕਿ ਜਿਹੜੇ ਇਹ ਨਵੀਂ ਹੁਣ ਝੋਨਾ ਲੱਗ ਰਿਹਾ, ਹੁਣ ਸਪਰੇਅ ਜਿਹੜੀ ਹੈ ਠੀਕ ਹੋਏਗੀ, ਇਹ ਕੀੜਾ ਮਾਰ ਵੀ ਹੋਏਗੀ? ਦੇਖੋ, ਅਸੀਂ ਬੜੀ ਸਟ੍ਰਿਕਟ ਤਰੀਕੇ ਨਾਲ ਇਸਨੂੰ ਦੇਖ ਰਹੇ ਹਾਂ, ਕਈ ਵਾਰ ਇਹ ਹੋ ਚੁੱਕਿਆ, ਪਹਿਲਾਂ ਨਰਮੇ ਨਾਲ ਹੋਇਆ ਸੀ ਵਗੈਰਾ, ਔਰ ਇੱਥੇ ਦਵਾਈਆਂ ਸਿਰਫ ਜੋ ਰਜਿਸਟਰਡ ਡੀਲਰਸ ਨੇ ਉਹਨਾਂ ਤੋਂ ਤੁਸੀਂ ਖਰੀਦੋ, ਔਰ ਸਾਡਾ ਮਹਿਕਮਾ ਟੋਟਲ ਚੈੱਕ ਕਰ ਰਿਹਾ ਕਿ ਸਹੀ ਦਵਾਈਆਂ ਉਹਦੇ ਵਿੱਚ ਹੋਣ। ਹੁੰਦੇ ਨੇ ਬਦਮਾਸ਼, ਜੈਸੇ ਆਹ ਬਦਮਾਸ਼ ਨਿਕਲੇ ਨੇ ਸ਼ਰਾਬ ਵਾਲੇ, ਕੋਈ ਹੋਰ ਹੋ ਸਕਦੇ ਨੇ, ਲੇਕਿਨ ਤੁਸੀਂ ਜਾਓ ਜੋ ਰਜਿਸਟਰਡ ਡੀਲਰ ਨੇ ਉਹਨਾਂ ਤੋਂ ਖਰੀਦੋ, ਔਰ ਅਸੀਂ ਸਾਡਾ ਮਹਿਕਮਾ ਜ਼ਿੰਮੇਵਾਰੀ ਲੈਂਦਾ ਉੱਥੇ। ਕੋਈ ਗਲਤ ਬੰਦੇ ਜਗ੍ਹਾ ਤੋਂ ਤੁਸੀਂ ਜਾ ਕੇ ਖਰੀਦੋਗੇ ਔਰ ਨੁਕਸਾਨ ਆਪਣਾ ਕਰਾ ਲਓਗੇ। ਤਾਂ ਇਹ ਸੋਚ ਕੇ ਪਤਾ ਕਰਕੇ ਕਿ ਕੌਣ ਹੈ ਗਵਰਨਮੈਂਟ ਅਕ੍ਰੈਡੀਟਿਡ ਜਿਹੜਾ ਡੀਲਰ ਹੈ, ਜਿਹਨੂੰ ਗਵਰਨਮੈਂਟ ਨੇ ਇਜਾਜ਼ਤ ਦਿੱਤੀ ਹੋਈ ਹੈ, ਸਾਡੇ ਮਹਿਕਮੇ ਨੇ ਇਜਾਜ਼ਤ ਦਿੱਤੀ ਹੈ, ਉੱਥੇ ਜਾ ਕੇ ਉਹਨਾਂ ਤੋਂ ਖਰੀਦੋ। ਗੁਰਧਿਆਨ ਜੀ ਨੇ ਫਤਿਹਗੜ੍ਹ ਸਾਹਿਬ ਤੋਂ ਕਿਹਾ ਕਿ ਇਹ ਜਿਹੜੀ ਪਸ਼ੂ ਮੰਡੀ ਹੁੰਦੇ ਸੀ, ਤੁਸੀਂ ਇਹ ਬੰਦ ਹੋ ਗਈ ਕਰੋਨਾ ਕਰਕੇ, ਲੇਕਿਨ ਤੁਸੀਂ ਇਹਦੇ ਸਾਡਾ ਨੁਕਸਾਨ ਬੜਾ ਹੋ ਰਿਹਾ, ਤਾਂ ਇਹ ਪਸ਼ੂ ਮੰਡੀਆਂ ਨੂੰ ਸ਼ੁਰੂ ਕਰਨ ਦਾ ਮੈਂ ਹੁਣ ਡਿਪਾਰਟਮੈਂਟ ਨੂੰ ਕਹਿੰਦਾ
कि पशु मंडी भी शी ठीक चलन, जैसे दूजिया मंडियां चलिया सी अपनिया जब कणक आई सी, पर थोड़ा सोशल डिस्टेंसिंग वगैरह रखनी पएगी। वो प्रबंध कर दूगा महकमा, लेकिन असं इन शुरू करावे। मैं थोड़ी गल समझ रहा कि तुम तकलीफ की हो रही है। एक अमृतसर तो हरी सरीन जी कहते हैं कि जोड़ा फाटक तो अमृतसर उत्थे एक एक बनना सीगा, मेरा ख्याल अंडर ब्रिज बननी सी उत्थे, और वो असी दे चुके हैं। बड़े ट्रैफिक जैम उत्थे होंदे ने, और मेरा 29 करोड़ का शायद प्रोजेक्ट सी, और वो गवर्नमेंट ऑफ इंडिया असी भेज चुके हैं, और असी समझते हैं कि जल्दी सानू रिपोर्ट आ जूगी, और सितंबर ताई असी इन चालू कर देंगे। बरसात मुक जे ये अंडरग्राउंड अंडरपास बन रहे तो वो शुरू हो जाएगा उस च। अज मैनू पुछदे ने अनु बाला जी कि साढ़े मुक्तसर साहब विच मैं DAV कॉलेज पब्लिक स्कूल पढ़ती हूँ, तो साढ़े नोटबुक प्रिंसीपल साहब ने रख ले और कहते ने जब ताई फीस नहीं तुसी देंदे उदों ताई असी थोड़े नोटबुक नहीं मिलेंगे। ये बिल्कुल गलत बात है। वो मैं डिप्टी कमिश्नर अज दस रहा है कि हूँ ही पता करन कि क्यों हो रहा है, कैसे हो रहा है, और क्यों ये प्रिंसीपल ये कर रहे हैं, और ये थोड़ी नोटबुक भी करावे, और इस अगर ये स्कूल असली कर रहा है तो प्रोसीक्यूशन का भी मैं शुरू करूँगा। ये कोई बिल्कुल तरीका नहीं, गलत बात है जो इतने हो रही है। मैनू समझ नहीं आती, असी पंजाब दे विच बैठे हैं, सारे नू एक दूजे की मदद करनी चाहिए है, और इतने बच्चे बेचारे छोटे बच्चों के नाल अगर अजी कोई स्कूल अजी गल करता है तो मैं इस बड़ी गलत गल समझदा, और मैं सख्ती नाल इस निपटूंगा। विलियम जी जी पुछते ने पटियाले तो, कहते कि साढ़े पटवारी का एग्जाम होना चाहिए सीगा, और तुसी कि 27 तरीक नू बोलते हुए, वो तो हाले महीना ही होया, 27 तरीक नू बोलते हुए तुसी ऑर्डर दिता सी, ते की गल हो गई SSB ने शुरू नहीं किया। कारण यह है कि सबॉर्डिनेट सर्विसिज बोर्ड से हूँ असी फैसला किया कैबिनेट ने कि जेडे साढ़े अगले कोई भी इंपलॉयमेंट होगी स्टेट के हूँ तो यदि इंपलॉयमेंट में तो पुरानी तनखाह, लेकिन जी हूँ तो लैके अगे वास्ते इंपलॉयमेंट होगी वो सेंट्रल स्केल पर होगी। वो सेंट्रल स्केल का जब बन जूगा वो सबॉर्डिनेट सर्विस बोर्ड में भेज देंगे, और जल्दी वो बन जूगा, और तुम फिर वो जब थोनू दसनगे तरीका दोगे फिर तुम अपना उत्तर जाके इंटरव्यू उन्होंने दो। पवन कुमार जी पठानकोट तो कहते हैं कि मैं अमनदीप हॉस्पिटल पठानकोट गया सी तरीक अपना इलाज कराने वास्ते, पर हॉस्पिटल ने मैं इनरोल नहीं किया। जड़ी सेहत बीमा योजना कार्ड, पहली गल तो यह है कि यह जरा अमनदीप हॉस्पिटल है ये साढ़ा इंपैनल हॉस्पिटल नहीं है। इंपैनल हॉस्पिटल की लिस्ट बनी हुई है, तो वह हॉस्पिटल जाओ तुम और थोड़ा इलाज होगा, लेकिन फिर भी मैं इतने भेजा सी किसी नूं देखण नूं पता करन नूं कि कारण की है, और वो कहिंदे ने और थोनू भी मिले से हो, और उन्होंने थोनू कहा तुसी कहा सी कि मैं होर हॉस्पिटल जाके तू दसदा कि मेरा इलाज हो गया, लेकिन ये इंपैनल्ड हॉस्पिटल नहीं, लेकिन फिर भी असी चैक करवाया सी और तो थोड़ा तो इलाज हो गया, तुसी ठीक हो गए हो, थोनू बधाई होए, एंड आई होप तुसी थोड़ी सेहत ठीक ही रहूगी। फिर तुसी एक मैं सतनाम सिंह जी पटियाले कहते हैं कि बड़े लंबी क्यूज ने जब अस बिजली के बिल पे करते हैं तो सोशल डिस्टेंसिंग कोई नहीं कर रहा, ये बड़ी गलत बात है, और मैं साढ़े अपने बिजली बोर्ड में भी दसूँगा और चेयरमैन साहब भी दसूँगा कि यदि कोई सख्ती करन इन्होंने बंदे अफसर ला देखने कि सोशल डिस्टेंसिंग उत्थे ठीक हो, और ये सरकारी महकमे के सामने यह जी गल होनी ठीक नहीं। तुसी सतपाल जी मलोट वाले तुसी कहा कि जिहड़ी लेकर ट्रैजेडी हुई है ये चाहे कांग्रेस लीडर पुलिसमैन है किसी ने बख्शना, मैं कोई भी नहीं बख्शूंगा, जिहड़ा आ जूगा जिन्हें किया है चाहे वह बड़े तो बड़ा है छोटे तो छोटा है किसी पार्टी नाल संबंध रखता हो या मेरी पार्टी नाल संबंध रखता हो, डजंट मैटर, जिन्हें ये नुकसान किया जिहदे नाल साढ़े 120 बंदे बिल्कुल उन्हां दी मौत हुई है, एदा एदा कोई कोई एक 1% भी
ਇਹਦੇ 'ਚ ਅਸੀਂ ਕਿਸੇ ਲੀਨੀਅੰਸੀ ਨਹੀਂ ਦੇਵਾਂਗੇ। ਸਾਡੀ ਕਮਿਸ਼ਨ ਕਮਿਸ਼ਨਰ ਅੰਮ੍ਰਿਤਸਰ ਇਹਦੀ ਇਨਕੁਆਇਰੀ ਕਰ ਰਹੇ ਨੇ ਔਰ ਉਸ ਇਨਕੁਆਇਰੀ ਦਾ 3 ਹਫ਼ਤਿਆਂ ਦੇ ਵਿੱਚ ਉਹਨਾਂ ਨੇ ਰਿਪੋਰਟ ਦੇਣੀ ਹੈ। ਉਸ ਤੋਂ ਪਹਿਲਾਂ ਬੜੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਸਾਰੇ ਪੰਜਾਬ 'ਚ ਚੱਲ ਰਹੀ ਹੈ, ਲੋਕ ਅਰੈਸਟ ਹੋਏ ਨੇ। ਇੱਕ ਅੱਜ ਮੈਨੂੰ ਦੱਸਿਆ ਸੀ ਤਰਨ ਤਾਰਨ ਵਿੱਚ ਕਿ ਇੱਕ ਬੜਾ ਇਹਨਾਂ ਦਾ ਜਿਹੜਾ ਮਿਸਿੰਗ ਸੀ, ਜਿਹੜਾ ਫੜਿਆ ਨਹੀਂ ਜਾਂਦਾ ਸੀ, ਉਹ ਕੱਲ੍ਹ ਇਹਨਾਂ ਨੇ ਫੜ ਲਿਆ ਔਰ ਇੱਕ ਹੋਰ ਸ਼ਾਇਦ ਅੱਜ ਫੜਿਆ। ਕੋਈ ਕੋਈ ਕਿਸੇ ਨੂੰ ਨਹੀਂ ਛੱਡਾਂਗੇ ਅਸੀਂ, ਚਾਹੇ ਕਦੋਂ ਵੀ ਹੋਏ। ਇਹ ਮਨਵੀਰ ਸਿੱਧੂ ਜੀ ਬਠਿੰਡੇ ਵਾਲੇ ਬਾਬਾ ਫਰੀਦ ਕਾਲਜ ਬਠਿੰਡਾ, ਆਰ ਕਾਲਜ ਇਜ਼ ਪ੍ਰੈਸ਼ਰਾਈਜ਼ਿੰਗ ਅਸ ਕਿ ਤੁਹਾਨੂੰ ਕਿ ਟਿਊਸ਼ਨ ਫੀ ਅਤੇ ਅਦਰ ਫੀਸ ਤੁਸੀਂ ਦਿਓ। ਇਹ ਆਈ ਵਿਲ ਆਸਕ ਦੀ ਡਿਪਾਰਟਮੈਂਟ ਕਿ ਚੈੱਕ ਕਰਨ। ਇਹ ਗਵਰਮੈਂਟ ਕਾਲਜ ਤਾਂ ਹੈ ਨਹੀਂ, ਇਹ ਕੋਈ ਪ੍ਰਾਈਵੇਟ ਕਾਲਜ ਹੈ, ਪਰ ਮੈਂ ਫਿਰ ਵੀ ਹਾਇਰ ਐਜੂਕੇਸ਼ਨ ਵਾਲੇ ਨੂੰ ਕਹਿੰਦਾ ਕਿ ਇਹਦਾ ਦੇਖਣ ਕਿ ਕਿਆ ਕਿਆ ਹੋ ਸਕਦਾ ਉੱਥੇ। ਮੈਨੂੰ ਤੁਸੀਂ ਪੁੱਛਿਆ ਗੁਰਪ੍ਰੀਤ ਬੰਗੀ ਜੀ ਮੁਕਤਸਰ ਤੋਂ ਕਿ ਥਰਾਜ ਵਾਲਾ ਪਿੰਡ ਹੈ ਤੁਹਾਡਾ, ਇਹਦੀ ਸ਼ਡਿਊਲ ਗ੍ਰਾਂਟਸ ਨਹੀਂ ਤੁਹਾਨੂੰ ਮਿਲ ਰਹੀਆਂ, ਇਸ ਦੀ ਓਨਲੀ ਕਹਿੰਦੇ ਇਕੱਲਾ ਗਿੱਦੜਵਾਹੇ ਦਾ ਬਲੋਕ ਇਹ ਹਲਕਾ ਲੰਬੀ ਦੇ ਵਿੱਚ ਪੈਂਦਾ ਅਤੇ ਆਰ ਡੀ ਐੱਫ 18-19 ਦਾ ਵੀ ਨਹੀਂ ਹਾਲੇ ਮਿਲਿਆ। ਇਹਦਾ ਇਹਦਾ ਪਤਾ ਕਰੋ। ਉਹ ਅਸੀਂ ਹੁਣ ਰਿਲੀਜ਼ ਕਰਨ ਲੱਗੇ ਗ੍ਰਾਂਟ, ਤੁਹਾਡੇ ਪਿੰਡ ਵਿੱਚ ਵੀ ਆਊਗਾ, ਅਗਰ ਨਹੀਂ ਆਊਗਾ ਤਾਂ ਆ ਕੇ ਸਾਨੂੰ ਦੱਸੋ, ਅਸੀਂ ਦੇਖਾਂਗੇ ਕਿ ਤੁਹਾਡਾ ਗ੍ਰਾਂਟ ਮਿਲੂਗਾ। ਰਿਲੀਜ਼ ਕਰਨ ਲੱਗੇ ਅਸੀਂ ਗ੍ਰਾਂਟ ਸਾਰੇ ਪੰਜਾਬ ਦੇ ਵਾਸਤੇ। ਕੁਮਾਰ ਮੁਕੇਸ਼ ਜੀ ਜਲੰਧਰ ਤੋਂ ਕਿ ਪ੍ਰਧਾਨ ਮੰਤਰੀ ਯੋਜਨਾ ਦੇ ਅਧੀਨ ਇੱਕ 50 ਕਿਲੋਮੀਟਰ ਦੀ ਸੜਕ ਬਣੀ ਸੀ। ਇਹ ਸੜਕ ਦੁਆਬਾ ਸਾਡੇ ਦੁਆਬੇ ਇਲਾਕੇ ਨੂੰ ਚੰਡੀਗੜ੍ਹ ਦੇ ਨਾਲ ਜੋੜ ਕਰਦੀ ਹੈ। ਇਹ ਆਦਮਪੁਰ ਤੋਂ ਗੜਸ਼ੰਕਰ ਹੈ, ਬਿਸ਼ਟ ਕਨਾਲ ਦੇ ਦੁਆਬ ਕਨਾਲ ਦੇ ਨਾਲ ਨਾਲ ਇਹ ਜਾਂਦੀ ਹੈ ਅਤੇ ਬੜੀ ਮਾੜੀ ਹਾਲਤ ਹੈ ਇਹਦੀ। ਅਕਾਲੀ ਸਰਕਾਰ ਨੇ ਇਹ ਬਣਾਈ ਸੀ ਔਰ ਕੁਛ ਦਿਨਾਂ 'ਚ ਇਹ ਖਤਮ ਹੋ ਗਈ। ਇਹਦਾ ਸਾਡੀ ਬੇਨਤੀ ਹੈ ਕਿ ਤੁਸੀਂ ਇਹਦਾ ਪ੍ਰਾਇਓਰਟੀ 'ਤੇ ਇਹਦਾ ਕੰਮ ਸ਼ੁਰੂ ਕਰੋ। ਆਈ ਵਿਲ ਇਮੀਡੀਏਟਲੀ ਆਸਕ ਔਰ ਇਹ ਪਤਾ ਕਰਦੇ ਹਾਂ। ਪਹਿਲੀ ਗੱਲ ਤਾਂ ਇੰਨੀ ਕਦੋਂ ਬਣੀ ਸੀ, ਕਿਉਂ ਟੁੱਟੀ ਹੈ ਔਰ ਇਹਦਾ ਮੁਰੰਮਤ ਆ ਵੀ। ਮੁਕੇਸ਼ ਜੀ ਮੈਂ ਅੱਜ ਹੀ ਇਹਨਾਂ ਨੂੰ ਕਹਿਣਾ, PW ਵਾਲਿਆਂ ਨੂੰ ਦੱਸ ਕੇ ਮੈਨੂੰ ਰਿਪੋਰਟ ਦੇਣ ਔਰ ਇਹਦੀ ਜਦੋਂ ਮੁਰੰਮਤ ਕਦੋਂ ਹੋਊਗੀ ਇਹ ਵੀ ਰਿਪੋਰਟ ਮੈਂ ਮੰਗ ਰਿਹਾ। ਫਿਰ ਹਰਪ੍ਰੀਤ ਜੀ ਤਰਨ ਤਾਰਨ ਤੋਂ ਪੁੱਛਦੇ ਨੇ ਕਿ ਜਿਹੜੇ ਹੈਵੀ ਵਹੀਕਲ ਡਰਾਈਵਿੰਗ ਲਾਇਸੈਂਸਿਸ ਜਿਹੜੀਆਂ ਸਾਨੂੰ ਮਿਲਦੀਆਂ ਨੇ, ਬੜੀ ਸੋਸ਼ਲ ਡਿਸਟੈਂਸਿੰਗ ਕਰਕੇ ਬੜੇ ਘੱਟ ਲੋਕਾਂ ਨੂੰ ਇੱਕ ਦਿਨ 'ਚ ਮਿਲਦੀਆਂ ਨੇ ਅਤੇ ਡਰਾਈਵਰਸ ਵੀ ਵਿਹਲੇ ਬੈਠੇ ਨੇ, ਇਹਨਾਂ ਦਾ ਕੁਛ ਕਰੋ। ਅਸੀਂ ਦੱਸ ਰਹੇ ਹਾਂ ਟਰਾਂਸਪੋਰਟ ਡਿਪਾਰਟਮੈਂਟ ਨੂੰ ਕਿ ਕੋਈ ਸਿਸਟਮ ਬਣਾਉਣ ਤਾਂ ਕਿ ਸੋਸ਼ਲ ਡਿਸਟੈਂਸਿੰਗ ਵੀ ਰਹੇ ਔਰ ਚਾਹੇ 2 ਲਾਈਨਾਂ 'ਚ ਕਰੋ, 3 ਜਗ੍ਹਾ 'ਚ ਪਛਾਓ, ਜੋ ਵੀ ਹੈ, ਪਰ ਜਲਦੀ ਜਲਦੀ ਇਹ ਟਰੱਕਾਂ ਨੂੰ ਨਹੀਂ ਟਰੱਕੇ ਵਿਹਲੇ ਬੈਠਣ ਦਾ ਫਿਰ ਫਾਇਦਾ ਕੀ ਹੈ? ਤੁਹਾਡਾ ਵੀ ਨੁਕਸਾਨ ਹੁੰਦਾ, ਪੰਜਾਬ ਦਾ ਵੀ ਨੁਕਸਾਨ ਹੁੰਦਾ। 12,000 ਟਰੱਕ ਆਉਂਦੇ ਨੇ ਪੰਜਾਬ ਡੇਲੀ GT ਰੋਡ 'ਤੇ ਔਰ 12,000 ਜਾਂਦੇ ਨੇ। ਅਗਰ ਇੱਥੇ ਹੀ ਖੜ੍ਹੇ ਰਹਿਣਗੇ ਟਰੱਕ ਤਾਂ ਫਿਰ ਆਪਣਾ ਵਪਾਰ ਕਿਵੇਂ ਚੱਲੂਗਾ? ਸੋ ਇਹ ਮੈਂ ਕਹਿੰਦਾ ਵੀ ਅਸੀਂ ਉਹਨਾਂ ਨੂੰ ਮਹਿਕਮੇ ਨੂੰ ਦੱਸਦੇ ਹਾਂ ਦੇਖਣ ਵਾਸਤੇ। ਇੱਕ ਮੈਨੂੰ ਹਰਦੀਪ ਸਿੰਘ ਜੀ ਸਵੈਚ ਬਰਨਾਲੇ ਤੋਂ ਕਿ ਚਾਵਾ ਸਮਰਾਲਾ ਸੜਕ ਹੈ ਵਿਧਾਨ ਸਭਾ ਕੰਸਟੀਟੂਐਂਸੀ ਸਮਰਾਲਾ ਦੇ ਵਿੱਚ, ਇਹ 15 ਸਾਲ ਤੋਂ ਬਾਅਦ ਬਣਾਈ ਗਈ ਸੀ ਔਰ 13 ਕਿਲੋਮੀਟਰ ਲੰਬੀ ਸੜਕ ਹੈ ਔਰ 15 ਦਿਨ ਵਿੱਚ ਹੀ ਟੁੱਟ ਗਈ। 9 ਕਰੋੜ ਦਾ ਇਹਦੇ 'ਚ ਇਸਤੇਮਾਲ ਇਹਦੇ 'ਚ ਲੱਗਿਆ ਸੀ। ਇਹਨੂੰ ਅਸੀਂ ਜਾਣਨਾ ਚਾਹੁੰਦੇ ਹਾਂ ਕਿ ਕੀ ਇਹਦਾ ਹੋਇਆ। ਮੈਂ ਇੱਕਦਮ ਇਹਦੀ ਇਨਕੁਆਇਰੀ ਬਿਠਾ ਰਿਹਾ। ਟੈਕਨੀਕਲ ਐਡਵਾਈਜ਼ਰ ਨੇ ਸਾਡੇ RS ਸੰਧੂ ਜੀ, ਸਾਬਕਾ ਚੀਫ ਇੰਜੀਨੀਅਰ, ਕਿ ਪਤਾ ਕਰਨ ਕੈਸੇ ਹੋ ਸਕਦਾ ਕਿ 9 ਕਰੋੜ ਦੀ ਸੜਕ 15 ਸਾਲ ਤੋਂ ਬਾਅਦ ਬਣੀ ਔਰ 15 ਦਿਨ ਦੇ ਵਿੱਚ ਹੀ ਟੁੱਟ ਗਈ। ਜਿਸਦਾ ਇਹਦਾ ਮਤਲਬ ਕੁਛ ਲੁੱਕ ਵੀ ਨਹੀਂ ਹੋਣੀ, ਵਿੱਚ ਕੁਛ ਵੀ ਨਹੀਂ ਹੋਣਾ, ਪਤਾ ਨਹੀਂ ਕੌਣ ਬਣਾ ਕੇ ਗਿਆ। ਇਹ ਅਸੀਂ ਇਹਦੀ ਪੂਰੀ ਇਨਕੁਆਇਰੀ ਹੋਵਾਂਗੇ ਔਰ ਜਿਹੜੇ ਬੰਦਿਆਂ ਨੇ ਇਹ ਕੀਤਾ ਉਹਨਾਂ ਨੂੰ ਸਜ਼ਾ ਪੂਰੀ ਹੋਏਗੀ। ਇਹ ਜੋਤੀ ਜੀ, ਜੋਤੀ ਬੇਟਾ ਫਰੀਦਕੋਟ ਤੋਂ ਤੁਸੀਂ ਬੋਲ ਰਹੇ ਹੋ, ਦਿਖ ਰਹੇ ਹੋ। ਤੁਸੀਂ ਕਿਹਾ ਕਿ ਮੇਰੇ ਪਿਤਾ ਜੀ ਪੰਜਾਬ ਪੁਲਿਸ ਦੇ ਵਿੱਚ ASI ਸੇ ਪੂਰੇ ਹੋ ਗਏ ਔਰ ਮੇਰੇ ਮਦਰ ਵੀ ਪੂਰੇ ਹੋ ਗਏ ਅਤੇ ਮੇਰਾ ਕੋਈ ਜਾਣ ਦਾ ਕੁਛ ਮੇਰੇ ਪ੍ਰਬੰਧ ਦਾ ਕੀ ਹੋ ਸਕਦਾ? ਅਗਰ ਤੁਹਾਡੇ ਪੰਜਾਬ ਪੁਲਿਸ ਦੇ ਵਿੱਚ ਅਫਸਰ ASI ਰਹੇ ਸਾਡੇ ਔਰ ਉਹ ਪੂਰੇ ਹੋ ਗਏ ਨੇ, ਤੁਹਾਡੀ ਉਮਰ ਕਿੰਨੀ ਹੈ ਪਤਾ ਨਹੀਂ, ਅਗਰ ਤੁਸੀਂ ਕੈਟੇਗਰੀ ਤੁਹਾਡੀ
ਉਮਰ ਦੇ ਬਰੈਕਟ ਦੇ ਵਿੱਚ ਆਉਂਦੇ ਹੋ ਤਾਂ ਤੁਹਾਨੂੰ ਨੌਕਰੀ ਉਹਨਾਂ ਨੂੰ ਦੇਣੀ ਪਏਗੀ। ਤੁਸੀਂ ਇਹ ਵੀ ਕਿਹਾ ਕਿ ਮੇਰੀ ਫਾਈਲ ਚੰਡੀਗੜ੍ਹ ਪਈ ਹੈ, ਬੇਟਾ ਚੰਡੀਗੜ੍ਹ ਆਓਗੇ ਤੁਸੀਂ, ਹੁਣ ਕੋਵਿਡ ਕਰਕੇ ਵਗੈਰਾ ਸਭ ਕੁਝ ਬੰਦ ਪਿਆ, ਪਤਾ ਨਹੀਂ ਤੁਸੀਂ ਉਹਨੇ ਆਪਣੀ ਫਾਈਲ ਨੂੰ ਦੇਖ ਸਕੋਗੇ। SSP ਫਰੀਦਕੋਟ ਨੂੰ ਮੈਂ ਕਹਿ ਰਿਹਾ, ਤੁਸੀਂ ਉਹਨਾਂ ਨੂੰ ਜਾ ਕੇ ਮਿਲੋ ਔਰ ਇਹ ਤੁਹਾਨੂੰ ਸਾਰੀ ਗੱਲ ਸਮਝਾਓ, ਉਹ ਪਤਾ ਕਰਨਗੇ ਤੁਹਾਡੇ ਵਾਸਤੇ ਔਰ ਇੱਥੇ ਅਸੀਂ ਚੈੱਕ ਕਰ ਲਾਂਗੇ। ਕੈਪਟਨ ਮਨਿੰਦਰਪ੍ਰੀਤ ਸਿੰਘ ਜੀ ਸਹਾਰਨ ਮਾਜਰਾ ਲੁਧਿਆਣੇ ਤੋਂ ਬੋਲਦੇ ਨੇ, ਲਿਖਦੇ ਨੇ ਕਿ ਮੇਰਾ 2 ਕਿਲੋਮੀਟਰ ਸੜਕ ਹੈ ਮੇਰੇ ਪਿੰਡ ਤੋਂ ਮੋਮਨਾਬਾਦ ਸੰਗਰੂਰ ਵਿੱਚ, ਇਹ ਕਿਸੇ ਸਰਕਾਰ ਨੇ ਆ ਲਿੰਕ ਰੋਡ ਬਣਾਈ ਨਹੀਂ, ਇਹ ਪੱਕੀ ਸੜਕ ਦੇ ਨਾਲ ਇਹ ਜੁੜਦੀ ਹੈ, 2 ਡਿਸਟ੍ਰਿਕਟਾਂ ਨੂੰ ਜੋੜਦੀ ਹੈ, ਪਲੀਜ਼ ਇਹ ਸੜਕ ਨੂੰ ਬਣਾਈ ਜਾਏ। ਤੁਸੀਂ ਕੈਪਟਨ ਸਾਹਿਬ ਜਰਾ ਅਗਰ ਜ਼ਮੀਨ ਤੁਹਾਨੂੰ ਜ਼ਮੀਨ ਪਿੰਡ ਵਾਲੇ ਦੇਣ ਨੂੰ ਤਿਆਰ ਨੇ ਉਹ ਤੁਸੀਂ ਮੈਨੂੰ ਦੱਸ ਦਿਓ, ਅਸੀਂ ਜੋ ਕੁਛ ਪੈਸਾ ਲਾਉਣਾ ਅਸੀਂ ਲਾ ਦਾਂਗੇ, ਤੁਹਾਡੀ ਸੜਕ ਬਣਾ ਕੇ ਛੱਡਾਂਗੇ, ਪਰ ਜ਼ਮੀਨ ਤੁਹਾਨੂੰ ਲੈਣੀ ਪਵੇਗੀ। ਆਪਣੇ ਗੁਆਂਢੀਆਂ ਸਾਰਿਆਂ ਨਾਲ ਗੱਲ ਕਰ ਲਓ ਜਿਹੜੇ ਜਿਨ੍ਹਾਂ ਦੇ ਸੜਕ ਜਾਊਗੀ ਜਿਨ੍ਹਾਂ ਦੇ ਜ਼ਮੀਨ ਵਿੱਚੋਂ। ਗੈਰੀ ਸਿੰਘ ਜੀ ਪਟਿਆਲੇ ਤੋਂ ਕਹਿੰਦੇ ਨੇ ਕਿ ਅਸੀਂ ਪਾਤੜਾਂ 'ਚ ਰਹਿੰਦੇ ਹਾਂ ਅਤੇ ਸਾਡੀ ਕੋਈ ਬੇਸਿਕ ਐਜੂਕੇਸ਼ਨ ਵਾਸਤੇ ਕੋਈ ਪਬਲਿਕ ਲਾਇਬ੍ਰੇਰੀ ਇਨਫਰਾਸਟ੍ਰਕਚਰ। ਮੈਂ ਪੁੱਛਣਾ ਇਹਨਾਂ ਨੂੰ ਆਪਣੇ ਸਕੂਲ ਮਹਿਕਮੇ ਨੂੰ ਕਿ ਅਗਰ ਤੁਹਾਡੇ ਕੋਈ ਵੱਡਾ ਸਕੂਲ ਹੈ ਉੱਥੇ ਉਹਦੇ ਵਿੱਚ ਅਸੀਂ ਇੱਕ ਲਾਇਬ੍ਰੇਰੀ ਤੁਹਾਡੇ ਵਾਸਤੇ ਬਣਾ ਦਈਏ ਤਾਂ ਕਿ ਸਾਰੇ ਬਾਕੀ ਸਕੂਲਾਂ ਦੇ ਬੱਚੇ ਵੀ ਜਾ ਕੇ ਉੱਥੇ ਦੇਖ ਸਕਣ। ਇਹ ਤੁਹਾਨੂੰ ਦੱਸਾਂਗੇ ਕਿੱਥੇ ਕਰਾਂਗੇ, ਲੇਕਿਨ ਮੈਂ ਇਹ ਚੰਗੀ ਥੋੜ੍ਹੀ ਤੁਹਾਡਾ ਸੁਝਾਅ ਹੈ ਔਰ ਅਸੀਂ ਦੇਖਾਂਗੇ ਕਿ ਤੁਹਾਡਾ ਕਿਸੇ ਨਾ ਕਿਸੇ ਤਰ੍ਹਾਂ ਕਰ ਸਕੀਏ। ਗੁਰਦਿੱਤ ਸਿੰਘ ਜੀ ਕਹਿ ਰਹੇ ਨੇ ਕਿ ਤੁਸੀਂ ਦਿੱਲੀ ਦੇ ਵਿੱਚ, ਹਰਿਆਣੇ ਵਿੱਚ ਅਤੇ ਕਈ ਹੋਰ ਸਟੇਟਾਂ ਦੇ ਵਿੱਚ ਇਮਤਿਹਾਨਾਂ ਵਿੱਚ NCC ਕੈਡੈਟਸ ਨੂੰ ਸਪੈਸ਼ਲ ਮਾਰਕ ਮਿਲਦੇ ਨੇ, ਪੰਜਾਬ ਵਿੱਚ ਕਿਉਂ ਨਹੀਂ? ਅਗਰ ਸਾਰੇ ਸੂਬਿਆਂ ਦੇ ਵਿੱਚ ਮਿਲਦੇ ਨੇ ਤਾਂ ਪੰਜਾਬ ਜ਼ਰੂਰ ਮਿਲਣੇ ਚਾਹੀਦੇ ਨੇ, ਪਤਾ ਨਹੀਂ ਕਿਉਂ ਨਹੀਂ ਦੇ ਰਹੇ, ਇਹ ਮੈਂ ਚੈੱਕ ਜ਼ਰੂਰ ਕਰੂੰਗਾ। ਔਰ ਅਗਰ ਸਾਰੇ ਸੂਬਿਆਂ ਹੋਰ ਸੂਬਿਆਂ 'ਚ ਮਿਲ ਰਹੇ ਹੈ, ਪੰਜਾਬ ਵਿੱਚ ਵੀ ਮਿਲਣਗੇ। ਫਿਰ ਡਾਕਟਰ ਨੀਤਾ ਪਾਂਡੂ ਜੀ ਨੇ ਅਬੋਹਰ ਤੋਂ ਮੈਨੂੰ ਦੱਸਿਆ, ਔਰ ਬੜੀ ਅਫਸੋਸ ਦੀ ਗੱਲ ਹੈ, ਪਹਿਲਾਂ ਤਾਂ ਮੈਨੂੰ ਅਫਸੋਸ ਹੈ ਬਹੁਤ ਡਾਕਟਰ ਸਾਹਿਬ ਕਿ ਤੁਹਾਡੇ ਨਾਲ ਜਿਹੜਾ ਕੁਛ ਹੋਇਆ, ਅਤੇ ਤੁਹਾਡੇ ਪਤੀ ਡਾਕਟਰ ਪਰਵਿੰਦਰ ਸਿੰਘ ਜੀ, ਉਹ ਵੀ ਡਾਕਟਰ ਸੀ, ਉਹ ਜਿਹੜੇ ਗਵਰਨਮੈਂਟ ਮੈਡੀਕਲ ਕਾਲਜ ਦੇ ਵਿੱਚ ਫਰੀਦਕੋਟ ਪਹੁੰਚੇ, ਉਹਨਾਂ ਦਾ ਕਿਸੇ ਨੇ ਇਲਾਜ ਜਲਦੀ ਨਹੀਂ ਕੀਤਾ ਔਰ ਉਹਨਾਂ ਦੀ ਹੀ ਪਾਸਡ ਅਵੇ, ਉਹਨਾਂ ਦੀ ਮੌਤ ਹੋ ਗਈ, ਵਿਚ ਇਜ਼ ਅ ਵੈਰੀ ਸੈਡ ਥਿੰਗ, ਕਿਉਂਕਿ ਡਾਕਟਰ ਬਾਕੀ ਫਾਈਲਾਂ ਫੂਲਾਂ ਔਰ ਕਾਗਜ਼ ਕੁਗਜ਼ ਭਰਨ 'ਚ ਲੱਗੇ ਹੋਏ ਸੀ ਔਰ ਟ੍ਰੀਟਮੈਂਟ ਨਹੀਂ ਹੋਈ। ਆਈ ਐਮ ਵੈਰੀ ਸੋਰੀ ਟੂ ਹੀਅਰ ਦਿਸ, ਅਤੇ ਆਈ ਐਮ ਆਸਕਿੰਗ ਦੀ ਵਾਈਸ ਚਾਂਸਲਰ ਹੁਣੀ ਡਾਕਟਰ ਰਾਜ ਬਹਾਦਰ ਕਿ ਇਹਦੀ ਇਨਵੈਸਟੀਗੇਸ਼ਨ ਪੂਰੀ ਤਰ੍ਹਾਂ ਕਰਨ ਕਿ ਇਹ ਕਿਆ ਹੈ। ਪਹਿਲਾਂ ਜਦੋਂ ਕੋਈ ਮਰੀਜ਼ ਆਉਂਦਾ, ਹੀ ਹੈਜ਼ ਟੂ ਬੀ ਟ੍ਰੀਟਿਡ, ਫਾਈਲਾਂ ਤੁਸੀਂ ਕਾਗਜ਼ੀ ਕਾਰਵਾਈ ਬਾਅਦ 'ਚ ਕਰੋ। ਦਿਸ ਇਜ਼ ਨੌਨਸੈਂਸ ਕਿ ਤੁਸੀਂ ਕਾਗਜ਼ੀ ਕਾਰਵਾਈ 'ਚ ਲੱਗ ਜਾਓ ਅਤੇ ਤੁਹਾਡਾ ਪੇਸ਼ੈਂਟ ਉੱਥੇ ਪੂਰਾ ਹੋ ਜਾਵੇ। ਦਿਸ ਇਜ਼ ਨੋਟ ਐਕਸੈਪਟੇਬਲ, ਕਿਸੇ ਦੁਨੀਆਂ 'ਤੇ ਕਿਸੇ ਹੋਸਪਿਟਲ 'ਚ ਕੰਮ ਨਹੀਂ ਹੁੰਦਾ। ਸੋ ਇਹ ਮੈਂ ਆਸਕ ਦੀ ਵਾਈਸ ਚਾਂਸਲਰ ਕੋਈ ਇਮੀਡੀਏਟਲੀ ਇਹ ਕਰਕੇ ਫਿਰ ਮੈਨੂੰ ਰਿਪੋਰਟ ਦੇਣਗੇ ਐਂਡ ਆਈ ਵਿਲ ਸੀ ਸਮ ਐਕਸ਼ਨ ਇਸ ਟੇਕਨ। ਇਹ ਕੁਛ ਗੱਲਾਂ ਸੀਆਂ ਜੋ ਆਪਾਂ ਕਰਦੇ ਹਾਂ ਹਰ ਹਫਤੇ ਔਰ ਅਗਲੇ ਹਫਤੇ ਫਿਰ ਕਰਾਂਗੇ। ਹੁਣ ਮੇਰੀ ਗੱਲ ਤੁਸੀਂ ਯਾਦ ਰੱਖੋ, ਬਾਕੀ ਪੰਜਾਬ ਨੂੰ ਸੰਭਾਲਣਾ ਮੇਰਾ ਕੰਮ ਹੈ, ਇਹ ਲਿਕਰ ਮਾਫੀਆ ਨੂੰ ਖਤਮ ਕਰਨਾ ਜਾਂ ਡਰੱਗ ਮਾਫੀਆ ਨੂੰ ਖਤਮ ਕਰਨਾ, ਕਰੋਨਾ ਨੂੰ ਖਤਮ ਕਰਨਾ ਤੁਹਾਡਾ ਕੰਮ ਹੈ। ਮੈਂ ਤੁਹਾਡੇ ਨਾਲ ਬੈਠਾ ਉਰੇ, ਆਪਾਂ ਜਿੰਨੀ ਲੜਾਈ ਲੜਨੀ ਹੈ ਇਕੱਠੇ ਲੜਾਂਗੇ, ਲੇਕਿਨ ਇਹਦਾ ਪਲੀਜ਼ ਕਰੋ। ਇਹ ਜਿਹੜੇ ਅੰਕੜੇ ਮੈਨੂੰ ਬਿਲਕੁਲ ਅੱਛਾ ਪਸੰਦ ਨਹੀਂ ਕਿ 1000 ਨੰਬਰ ਅਸੀਂ ਟੱਪ ਗਏ ਇੱਕ ਦਿਨ 'ਚ ਕੋਈ ਬਿਮਾਰ ਹੁੰਦਾ। ਤੁਸੀਂ ਲੱਗੋ ਨਾਲ ਇਹ 1000 ਨੂੰ ਆਪਾਂ ਥੱਲੇ ਲਿਆਈਏ, ਉੱਚਾ ਨਾ ਜਾਣ ਦਈਏ। ਕਹਿੰਦੇ ਨੇ ਲੋਕ ਕਿ ਪੀਕ ਨੇ ਆਉਣਾ, ਪਤਾ ਨਹੀਂ ਪੀਕ ਆਉਂਦੀ ਹੈ ਜਾਂ ਨਹੀਂ ਆਉਂਦੀ ਹੈ, ਕਦੋਂ ਆਉਂਦੀ ਹੈ, ਲੇਕਿਨ ਅਗਰ ਆਪਾਂ ਸਾਰੇ ਰਲ ਕੇ ਇਸ ਲੜਾਈ ਨੂੰ ਲਵਾਂਗੇ ਤਾਂ ਆਪਾਂ ਇਸ ਪੰਜਾਬ ਨੂੰ ਬਚਾ ਸਕਦੇ ਹਾਂ ਔਰ ਪੀਕ ਨੂੰ ਵੀ ਨੀਚੇ ਲਿਆ ਸਕਦੇ ਹਾਂ। ਔਰ ਮੈਂ ਆਸ ਕਰਦਾ ਕਿ ਤੁਸੀਂ ਹੁਣ ਚੜ੍ਹਦੀ ਕਲਾ 'ਚ ਰਹੋ ਔਰ ਬਿਲਕੁਲ ਘਬਰਾਉਣਾ ਨਹੀਂ, ਇਹ ਅੰਕੜੇ ਹੁੰਦੇ ਆਉਂਦੇ ਰਹਿੰਦੇ ਨੇ, ਅੰਕੜੇ ਫੌਜ ਵਿੱਚ ਵੀ ਜੰਗਾਂ ਵਿੱਚ ਵੀ ਹੁੰਦੇ ਨੇ, ਲੇਕਿਨ ਅੰਤ ਵਿੱਚ ਫਤਿਹ ਦੀ ਆਪਾਂ ਨੂੰ ਲੋੜ ਹੈ, ਫਤਿਹ ਹੋਏਗੀ ਆਪਣੀ। ਜੈ ਹਿੰਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।